पावन पवित्र हजूरी अंदर बहुत ही दुख दी कड़ी दे विच सतगुरां दे मुबारक चरणां दे विच नकमस्तक हो रहे गुरु रूप गुरु खालसा साध संगत जीओ आप सर्वत माई भाई नूं भली भांत ही पता है सतगुरां दे पवित्र बचन सब ना मरण आया विछोड़ा सब नाहा साढ़े अति सत्कार योग स्वर्गवासी माता मुख्तियार कौर जी धर्म सुपत्नी सरदार प्रीतम सिंह जी आंदे सतगुरां ने जितने विश्वास उन्हां नूं बख्शे सी उन्हां सवासियां नूं पूरियां करदे हुए इस संसार दे विचों कूच कर गए सन। समुचा ही परिवार सतगुरां दे भाणे नूं मनदे हुए उन्हां दे सत्कार योग पुत्र सरदार सतनाम सिंह जी और मेरे अति सत्कार योग सरदार हरवंत सिंह जी यूएसए जिथे गुरु सवारियो समुचा ही परिवार उन्हां दे लहचा ही परिवार सतगुरां दे पाणे नूं मनदे हुए क्योंकि गुरु सवारियो जिथे इह समुचे ही परिवार दे उत्ते बख्शिश है सतगुरां दे दर घर दे नाल जुड़िया होया परिवार है उत्थे दासरियां दे नाल भी मेरे अति सत्कार योग भाई हरवंत सिंह जी उन्हां दे नाल बहुत ही नेड़ता दी सांझ है। ते आओ गुरु सवारियो जिन्नी भी संगत एकत्र होई है एक परिवारक मैंबर होण दे नाते आप सर्वत संगतां नूं निम्रता सहित बेनती है गुरु के लंगरां दे विच चाह पाणी प्रशादा पाणी आदि छक के गुरु दरबार दे विच सजण दी कृपालता करो। आओ गुरु सवारियो सतगुरां दी पवित्र गुरबाणी अनुसार उस विछड़ी हुई मां नूं शरदा दे फुल भेट करिए। सारे जाणियां ने जुड़ के सतगुरां दी पवित्र गुरबाणी श्रवण करनी है क्योंकि जो मां अज साडे विचों विछड़ी है गुरु सवारियो जिथे गुरु सवारियो उन्हां ने गुरमर्यादा दे विच रह के खंडे बाटे दी पौल लै के गुरु सवारियो जिथे अपना सोहना ते सुखाला जीवन इस संसार दे विच जौंके गए ने उत्थे उन्हां दे अति सत्कार योग तिन्ने ही सपुत्र बहुत लायक ने। आओ गुरु सवारियो सतगुरां दी पवित्र गुरबाणी श्रवण करिए जिन्नी भी संगत बाहर बैठी है गुरु दरबार दे विच सजिए जिहड़े परपज़ वास्ते जिहड़े मकसद वास्ते आपां इस पावन अस्थान ते पहुंचे हां गुरु सवारियो आओ साहिबा दी गोद दे विच बैठ के क्योंकि मेरे अति सत्कार योग वीर भाई एच एस दयाल जो नेट के माध्यम राही क्योंकि जो जिस तरह मेरे सत्कार योग वीर भाई हरवंत सिंह जी यूएसए दे विच वो भी आपां लैब देख रहे ने। आओ गुरु सवारियो सतगुरां की हजूरी दे विच बैठीए सतगुरां की पवित्र गुरबाणी दे नाल जुड़िए। वाहे गुरु जी धन वाहे गुरु गुरमुख जन्म सवार दर गए चलिया सच्ची दर गए जाए सच्चा पिड़ मल्लिया सच्ची दर गए जाए सच्चा पिड़ मल्लिया आया सफल ताहूं को गनिए
जास रसन हर हर जस पणिए आए बस है साधु के संगे अन दिन नाम ते आवे रंगे एक आवन फिर जोन ना आया नानक हर के दर्श समाया करो कृपा कोई रसना वांझी ना रवे वाहे गुरु वाहे गुरु वाहे गुरु वाहे गुरु वाहे गुरु वाहे गुरु जप लो वाहे गुरु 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 सतनाम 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 जी सतनाम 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 जी सतनाम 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 जी जप लो सतनाम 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 जी वाहे गुरु वाहे वाहे गुरु जी वाहे गुरु वाहे गुरु वाहे गुरु जी वाहे गुरु वाहे गुरु वाहे गुरु जी जप लो वाहे गुरु वाहे गुरु वाहे गुरु जी वाहे गुरु वाहे जन्म अमोलक पायो मानस जन्म अमोलक पायो बिरथा काहे गवावो बिरथा काहे गवावो वाहिगुरु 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 करो कृपा वाहे गुरु वाहे गुरु वाहे
मेरे संग सदा है नाले
सिमर सिमर तिस सदा संभाले, सिमर सिमर तिस सदा संभाले, तेरा किया आप
नरचाया ठाकुर ठाकुर रच नरचाया ठाकुर रच नरचा दया करो नानक गुण गावे दया करो नानक गुण गावे मिठा लगे तेरा पाणा पाणा मिठा लगे तेरा पाणा तेरा पाणा तेरा पाणा तेरा पाणा तेरा पाणा कहो नानक कर दे किया बाता कहो नानक कर दे किया बाता जो किछ करना सो कर रहया जो किछ करना सो कर रहया मौला खेल करे सब आपे लहर बियापे मेरे राम राय मुझते कछु ना होई मेरे राम राय ज्यों राखे त्यों रहिए तुद पावे नाम जपावे नाम जपावे नाम जपावे नाम जपावे सुख तेरा दिता नहीं है मेरे राम आपे करता आप कराए सर्व निरंतर सोई गणती गणी नाच टैकत कृपा करहो प्रभु करने हारे कृपा करो प्रभु करने हारे तेरी बख्श निराली तेरी बख्श निराली तेरी बख्श बख्श निरा दया करो नानक गुण गावे दया करो नानक गुण गावे मिठा लगे तेरा जी जंत सब तेरे की तेरे
काट काट तू ही ते आइए, काट काट तू ही आइए, तेरी गात में ते तू है जाने, तेरी गात में ते तू है जाने, कुदरत की कुदरत कीम न पाए, कुदरत कीम न पा, दया करो नानक गुण गावे, दया करो नानक गुण गावे, मीठा लगे नानक गुण गावे, मिठा लगे तेरा पाणा, जुगो जुग टल सांझी वालता दिरे वर सतगुरु साहिब श्री गुरु ग्रंथ साहिब जी पातशाह महाराज जियां दी पावन पवित्र हजूरी अंदर सुभाई मान गुरु रूप गुरु खालसा साध संगत जियो, रसना करो पवित्र मन की एकाग्रता बनाइए, सतगुरां दे चरणां दे विच लगवाइए हाजरी, उचारण करो सतनाम श्री वाहिगुरु जी, फिर उचारण करो सतनाम श्री वाहिगुरु जी। गुरु सवारियो, अज जिथे अज साडे विचों कई दिनां तों विछड़ चुके स्वर्गवासी माता मुख्तियार कौर जी, धर्म सुपत्नी सरदार प्रीतम सिंह जी आंदे, जिथे गुरु सवारियो इस संसार दे विच जदों उस अकाल पुरख वाहिगुरु दे निजम अनुसार उस अकाल पुरख वाहिगुरु दे सिस्टम दे विच जिथे आपां सारे ही चल रहे हां चंगे संस्कार दे के, ते जिथे गुरु सवारियो अज आपां उस मां दी अंतम अरदास दे विच इकत्तर होण वास्ते बहुगिणती दे विच संगता
आ रही ने, क्योंकि जिथे गुरु सवारियो रब दे प्यारियां दी गल आ जावे, जिथे गुरमुखां दी गल आ जावे, जिथे गुरसिखां दी गल आ जावे, ते सच जाणियो जी, क्योंकि चाहे अज साडे विच सत्कार योग माता मुख्तियार कौर जी नहीं रहे, पर जो उह साडे विच एक सोहनी खुशबू देण वास्ते, एक सोहनी सुगंधी देण वास्ते अपने बच्चे इस लुकाई दे विच गुरु सवारियो जिस तरह उन्हां दे सत्कार योग पुत्र सरदार सतनाम सिंह जी और अति सत्कार योग जिन्हां दी असीं प्रेरणा स्रोत आप सरबत संगतां दे दर्शन करन दे लायक होए आ, भाई हरवंत सिंह जी जो कि अजकल USA दे विच, वैसे उन्हां दा मन ते गुरु सवारियो इत्थे ही है, क्योंकि कुछ मजबूरियां हुंदियां ने। तकरीबन भाई साहब जी का दो तीन बारी मैं फोन आ चुका है, तो जिथे गुरु सवारियो वह मन करके इत हाजिर है, और जदों गुरु सवारियो उस अकाल पुरख वाहगुरु का भाणा आ जाता है, तो जिथे साढ़े गुरुआ ने साढ़े रहवरां ने आप सतगुरां का बचन पढ़िया सी ना, तेरा किया मीठा लागे हर नाम पदार्थ नानक मांगे। चाहे माता जी वडेरी उम्र भोग के गए ने, पर गुरु सवारियो जदों कोई मनुख साडे विचों विछड़दा है ना, जिथे उन्हां दे बच्चियां नूं, उन्हां दे पोतियां नूं, उन्हां दीआं पोतियां नूं, और जिन्हें भी फैमिली दे जां उन्हां दे नाल कोई जॉइंट होंदा है गुरु सवारियो, ते सच जाणियो जी दुख ते होंदा है, पर सच जाणियो जी केवल ते केवल असीं उस अकाल पुरख वाहिगुरु दा अज भाणा मन सकदे हां, क्योंकि साडे गुरुआं ने साडे रहिवरां ने गुरु सवारियो अपने शरीर दे उत्ते, अपने तन दे उत्ते उस अकाल पुरख वाहिगुरु दे भाणे दे विच रहण लई प्रैक्टिकल करके, आपां धन श्री गुरु अर्जन देव जी महाराज जीआं दा बचन पढ़िया है गुरु सवारियो, ते जे सतगुरां दे घर दे विच, क्योंकि जिहड़ा गुरमुखां दा जीवन हुंदा है ना, उह सम वाला बराबरता वाला जीवन बन जाता है गुरु सवारियो, जिस तरह माता जी खंडे बाटे की पौल लैके सतगुरां दे पंजां ककारां दी धारणी होके जिथे उन्होंने अपने जीवन नूं बतीत किया, उत्थे नाल नाल अपने परिवार दे विच भी इह गुरसिखी दे बीज बोए, ते गुरु सवारियो सच जाणियो जी जिन्हां गुरमुखां दे जिन्हां गुरसिखां दे घर दे विच गुरसिखी होवे ना, ते इतों वड्डी कोई दात नहीं जी, क्योंकि सतगुरां दी पवित्र गुरबाणी ने कह दिता है सब तों वड्डे भाग गुरसिखां। इस करके गुरु सवारियो जे प्यारी गुरसिखी दी दात मिल जावे ना जी, ते इस तों वड्डी दुनिया दे विच कोई दात नहीं। दुनिया दे विच बड़े तनाड़ देखे ने, पर सच जाणियो उह मन करके संतुष्ट नहीं, पर जिन्हां गुरसिखां नूं सहज आ जाता है, संतोख आ जाता है ना गुरु सवारियो, वो उस अकाल पुरख वाहगुरु के भाणे के रहन लग जाते हैं, तो उन्होंने जीवन के चाहे सुख आवे चाहे दुख आवे, तो वह अपने जीवन में डोलन नहीं दे देंगे। धन श्री गुरु अर्जन देव जी महाराज जी के जदों असी जीवन में पढ़ते हैं ना, तो धन श्री गुरु अर्जन देव जी महाराज जी के घर के जे पुत्र दी दात पैदा होंदी है, ते फिर भी सतगुरु जी कहंदे ने हर हर प्रभ कृपा तारी, ते सच जाणियो जे धन श्री गुरु अर्जन देव जी महाराज जी नूं तत्ती तवी ते बहाउंदे ने ना, ते फिर भी सतगुरु जी कहंदे ने हर का नाम हृदय नित ध्याई संगी साथी सगल तराई। ये है गुरु सवारियो सम वाला जीवन, बराबरता वाला जीवन,
ਤੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀਆਂ ਦਾ ਜਦੋਂ ਅਸੀਂ ਬਚਨ ਪੜ੍ਹਦੇ ਹਾਂ ਨਾ ਤੇ ਸਤਿਗੁਰੂ ਜੀ ਕਹਿੰਦੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ ਸੁਖ ਸਨੇਹ ਅਰ ਭੈ ਨਹੀਂ ਜਾਕੈ ਕੰਚਨ ਮਾਟੀ ਮਾਨੈ। ਜਿਨ੍ਹਾਂ ਦੇ ਉੱਤੇ ਸਤਿਗੁਰਾਂ ਦੀ ਬਖਸ਼ਿਸ਼ ਹੋ ਜਾਂਦੀ ਹੈ, ਜਿਹੜੇ ਗੁਰਮੁਖ ਜਦੋਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸੁੱਖ ਆਉਂਦਾ ਏ ਗੁਰੂ ਸਵਾਰਿਓ ਤੇ ਉਹ ਸੁੱਖਾਂ ਦੇ ਨਾਲ ਬਹੁਤਾ ਸਨੇਹ ਨਹੀਂ ਜੇ ਕਰਦੇ, ਤੇ ਜੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਆਉਂਦਾ ਏ ਤੇ ਉਹ ਦੁੱਖਾਂ ਦੇ ਵਿੱਚ ਘਬਰਾਉਂਦੇ ਨਹੀਂ। ਤੇ ਜੇ ਗੁਰੂ ਸਵਾਰਿਓ ਜਦੋਂ ਅਸੀਂ ਆਪਣੇ ਇਤਿਹਾਸ ਨੂੰ ਪੜ੍ਹਦੇ ਹਾਂ ਨਾ ਤੇ ਸੱਚ ਜਾਣਿਓ ਜਿੱਥੇ ਸਭ ਤੋਂ ਅਹਿਮ ਔਰ ਸਭ ਤੋਂ ਖਾਸ ਸਭ ਤੋਂ ਨੇੜਤਾ ਵਾਲਾ ਰੋਲ ਹੈ ਨਾ ਤੇ ਉਹ ਹੈ ਮਾਂ ਦਾ ਰੋਲ। ਤੇ ਜਦੋਂ ਅਸੀਂ ਗੁਰੂ ਸਵਾਰਿਓ ਮਾਂ ਦੇ ਜੀਵਨ ਬਾਰੇ ਬਚਦੇ ਹਾਂ ਨਾ, ਚਾਹੇ ਲੁਕਾਈ ਦੇ ਲੋਕਾਂ ਨੇ ਮਾਂ ਦੀ ਪ੍ਰਸ਼ੰਸਾ ਦੇ ਵਿੱਚ ਬੜੇ ਸ਼ਬਦ ਪੜ੍ਹੇ ਨੇ, ਬੜਾ ਕੁਝ ਲਿਖਿਆ ਹੈ। ਤੇ ਜਿੱਥੇ ਗੁਰੂ ਸਵਾਰਿਓ ਸਤਿਗੁਰਾਂ ਦੀ ਪਵਿੱਤਰ ਗੁਰਬਾਣੀ ਨੇ ਵੀ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਗਤ ਜਲੰਧੇ ਨੂੰ ਤਾਰਨ ਵਾਸਤੇ ਇਸ ਲੁਕਾਈ ਦੇ ਵਿੱਚ ਆਏ ਗੁਰੂ ਸਵਾਰਿਓ, ਤੇ ਦੁਨੀਆਂ ਦੇ ਲੋਕ ਜੋ ਇਸਤਰੀ ਜਾਤੀ ਦੇ ਬੜੇ ਅਪਸ਼ਬਦਾਂ ਦੇ ਨਾਲ ਤੋਹੀਨ ਕਰ ਰਹੇ ਸੀ, ਅੱਜ ਵੀ ਗੁਰੂ ਸਵਾਰਿਓ ਜੇ ਹੋਰ ਹਿੰਦੂ ਮਤ ਦੇ ਗ੍ਰੰਥ ਜਾਂ ਹੋਰ ਲੁਕਾਈ ਦੇ ਗ੍ਰੰਥਾਂ ਨੂੰ ਲੈ ਲਈਏ ਨਾ, ਪੜ੍ਹ ਲਈਏ, ਬਚ ਲਈਏ, ਤੇ ਸੱਚ ਜਾਣਿਓ ਜੀ ਉਹਨਾਂ ਦੇ ਵਿੱਚ ਇਸਤਰੀ ਜਾਤੀ ਦੀ ਤੋਹੀਨ ਕੀਤੀ ਗਈ। ਪਰ ਜਦੋਂ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੰਸਾਰ ਦੇ ਵਿੱਚ ਉਹਨਾਂ ਲੋਕਾਂ ਦੀ ਗੱਲ ਸੁਣੀ ਨਾ, ਤੇ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਜਿਸ ਇਸਤਰੀ ਜਾਤੀ ਦੀ ਕੁੱਖ ਦੇ ਵਿੱਚੋਂ ਵੱਡੇ ਵੱਡੇ ਰਾਜੇ ਮਹਾਰਾਜੇ ਜਨਮ ਲੈਂਦੇ ਨੇ ਤੇ ਤੁਸੀਂ ਉਸ ਇਸਤਰੀ ਜਾਤੀ ਦੀ ਤੋਹੀਨ ਕਰ ਰਹੇ ਹੋ, ਤੇ ਅੱਜ ਵੀ ਗੁਰੂ ਸਵਾਰਿਓ ਅਸੀਂ ਨਿਤਾ ਪ੍ਰਤੀ ਆਸਾ ਕੀ ਵਾਰ ਦੇ ਵਿੱਚ ਪੜ੍ਹਦੇ ਹਾਂ ਤੇ ਸਤਿਗੁਰਾਂ ਨੇ ਉਹਨਾਂ ਲੋਕਾਂ ਨੂੰ ਆਖਿਆ ਕਹਿੰਦੇ ਜਿਸ ਇਸਤਰੀ ਜਾਤੀ ਦੀ ਤੁਸੀਂ ਤੋਹੀਨ ਕਰਦੇ ਹੋ ਨਾ, ਤੇ ਸਤਿਗੁਰਾਂ ਨੇ ਉੱਚੇ ਬਚਨ ਦੇ ਵਿੱਚ ਆਖਿਆ ਸੋ ਕਿਉਂ ਮੰਦਾ ਆਖੀਐ ਜਿਤ ਜੰਮੈ ਰਾਜਾਨ ਉਚਾਰਨ ਕਰੋ ਸਤਨਾਮ ਸ਼੍ਰੀ ਵਾਹਿਗੁਰੂ। ਜਿੱਥੇ ਗੁਰੂ ਸਵਾਰਿਓ ਦੁਨੀਆਂ ਦੇ ਲੋਕਾਂ ਨੇ ਸਤਿਕਾਰ ਦੇ ਸ਼ਬਦ ਲਿਖੇ ਨੇ ਨਾ, ਤੇ ਉੱਥੇ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਨੇ ਵੀ ਇਸਤਰੀ ਜਾਤੀ ਦੀ ਸਤਿਕਾਰ ਦੇ ਵਿੱਚ ਵਡਿਆਈ ਦੇ ਵਿੱਚ ਇਹ ਸ਼ਬਦ ਲਿਖੇ ਨੇ। ਇਸ ਕਰਕੇ ਮਾਂ ਦਾ ਕੋਈ ਮਨੁੱਖ ਜੇ ਕਵੇ ਮੈਂ ਦੁਨੀਆਂ ਦੇ ਹੀਰੇ ਜਵਾਹਰ ਲਾਲ ਮਾਤਾ ਪਿਤਾ ਦੇ ਬਰਾਬਰ ਤੋਲ ਦੇਵਾਂ ਤੇ ਉਹਨਾਂ ਦੀ ਕੰਪੈਰੀਜ਼ਨ ਕਰੇ, ਬਰਾਬਰਤਾ ਕਰੇ, ਤੇ ਗੁਰੂ ਸਵਾਰਿਓ ਨਹੀਂ ਹੋ ਸਕਦੀ। ਇਸ ਕਰਕੇ ਜਿੱਥੇ ਮਾਤਾ ਪਿਤਾ ਦੀ ਗੱਲ ਆ ਜਾਂਦੀ ਹੈ ਨਾ, ਤੇ ਉੱਥੇ ਕਿਸੇ ਵੀ ਸ਼ਬਦਾਂ ਦੇ ਨਾਲ ਮਾਤਾ ਪਿਤਾ ਦੇ ਦੇਣ ਨੂੰ ਮਨੁੱਖ ਨਹੀਂ ਦੇ ਸਕਦਾ, ਤੇ ਉਹ ਤੇ ਮਾਤਾ ਬੜੇ ਵੱਡੇ ਭਾਗਾਂ ਵਾਲੀ ਸੀ। ਜਿੱਥੇ ਉਹ ਲੰਮੀ ਆਰਜੂ ਭੋਗ ਕੇ ਗਏ ਨੇ ਨਾ, ਤੇ ਉੱਥੇ ਨਾਲ ਉਹਨਾਂ ਦੇ ਅੱਠ ਬੱਚੇ ਨੇ, ਪੰਜ ਬੇਟੀਆਂ ਔਰ ਤਿੰਨ ਬੇਟੀ, ਸਾਰੇ ਬੱਚੇ ਸਿੱਟ ਨੇ। ਇਹ ਵੀ ਸਤਿਗੁਰਾਂ ਦੀ ਕਿਰਪਾ ਦੁਆਰਾ। ਗੁਰੂ ਸਵਾਰਿਓ ਜਿੱਥੇ ਸਤਿਗੁਰਾਂ ਦੀ ਪਵਿੱਤਰ ਗੁਰਬਾਣੀ ਦੇ ਨਾਲ ਜੁੜੇ ਹੋਈਏ ਨਾ, ਤੇ ਉੱਥੇ ਸੱਚ ਜਾਣਿਓ ਘਰ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਤੋਟ ਨਹੀਂ ਆਉਂਦੀ। ਪਰ ਜਦੋਂ ਸਤਿਗੁਰਾਂ ਦੇ ਨਾਲ ਜੁੜੇ ਹੋਈਏ ਤੇ ਜਿੱਥੇ ਅੱਜ ਉਹ ਸਾਡੇ ਵਿੱਚ ਨਹੀਂ ਰਹੇ, ਉੱਥੇ ਗੁਰੂ ਸਵਾਰਿਓ ਆਪਾਂ ਸਮੁੱਚੀ ਹੀ ਸੰਗਤ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਇੱਕ ਪ੍ਰਾਰਥਨਾ ਇੱਕ ਜੋਦੜੀ ਕਰਨ ਵਾਸਤੇ ਆਏ ਹਾਂ। ਤੇ ਜਿਹੜੇ ਗੁਰਮੁਖ ਜਨ ਇਸ ਸੰਸਾਰ ਦੇ ਵਿੱਚ ਲਾਭ ਖੱਟ ਕੇ ਲਾਹ ਖੱਟ ਕੇ ਚਲੇ ਜਾਂਦੇ ਨੇ ਨਾ, ਤੇ ਉਹਨਾਂ ਵਾਸਤੇ ਸਤਿਗੁਰਾਂ ਨੇ ਸ਼ਬਦ ਵਰਤਿਆ ਏ ਗੁਰਮੁਖ। ਗੁਰਮੁਖ ਕਿਹੜੇ ਹੁੰਦੇ ਨੇ ਗੁਰੂ ਸਵਾਰਿਓ? ਜਿਹੜੇ ਕੇਵਲ ਤੇ ਕੇਵਲ ਆਪਣੀ ਜ਼ਿੰਦਗੀ ਦੇ ਵਿੱਚ ਜੋ ਗੁਰ ਕਹਿ ਸੋਈ ਭਲ ਮਾਨੋ ਹਰ ਹਰ ਕਥਾ ਨਿਰਾਲੀ। ਜੋ ਸਤਿਗੁਰਾਂ ਦੀ ਮਤ ਹੈ, ਜੋ ਸਤਿਗੁਰਾਂ ਦਾ ਭਾਣਾ ਹੈ, ਉਸ ਮਤ ਅਨੁਸਾਰ ਆਪਣੇ ਜੀਵਨ ਨੂੰ ਬਤੀਤ ਕਰਦੇ ਨੇ ਨਾ, ਤੇ ਉਹ ਸੰਸਾਰ ਦੇ ਵਿੱਚ ਰਹਿੰਦੇ ਹੋਏ ਨਿਰੰਕਾਰ ਦੇ ਵਿੱਚ ਅਭੇਦ ਹੋ ਜਾਂਦੇ ਨੇ। ਤੇ ਇੱਕ ਗੁਰੂ ਸਵਾਰਿਓ ਹੁੰਦੇ ਨੇ ਮਨੁੱਖ, ਮਨਮੁੱਖ। ਮਨਮੁੱਖ ਕਿਹੜੇ ਹੁੰਦੇ ਨੇ?
ਉਹ ਆਪਣੇ ਮਨ ਦੀ ਮਰਜ਼ੀ ਅਨੁਸਾਰ ਆਪਣੇ ਜੀਵਨ ਨੂੰ ਬਤੀਤ ਕਰਦੇ ਨੇ। ਅਤੇ ਸੱਚ ਜਾਣਿਓ, ਦੁਨੀਆਂ ਦੇ ਲੋਕ ਚਾਹੇ ਉਹਨਾਂ ਨੂੰ ਜਿਤਨਾ ਮਰਜ਼ੀ ਸਮਝਾਈ ਜਾਣ, ਉਹਨਾਂ ਨੇ ਕੇਵਲ ਅਤੇ ਕੇਵਲ ਆਪਣੀ ਹੀ ਮਤ ਵਰਤਣੀ ਹੈ। ਪਰ ਸਤਿਗੁਰੂ ਜੀ ਕਹਿੰਦੇ, ਸਤਿਗੁਰਾਂ ਦੀ ਸਿੱਖਿਆ ਲੈ ਅਤੇ ਤੂੰ ਵੀ ਉਹਨਾਂ ਗੁਰਮੁਖਾਂ ਵਾਲਾ ਜੀਵਨ ਬਣਾ ਲੈ। ਆਓ ਗੁਰੂ ਸਵਾਰਿਓ, ਪਿਆਰ ਦੇ ਨਾਲ ਪੜ੍ਹ ਲਈਏ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਗੁਰਮੁਖ ਲਾਹਾ ਲੈ ਗਏ, ਲੱਗਾ ਕਿਤ ਕੋ ਫੱਕੜੇ, ਸਭ ਮੁੱਕਦੇ ਚੱਲੇ ਰਹਿਣ। ਗੁਰਮੁਖ ਜਨਮ ਸਵਾਰ, ਦਰਗਹਿ ਚੱਲਿਆ ਸੱਚੀ ਦਰਗਹਿ ਜਾਏ, ਸੱਚਾ ਪਿੜ ਮੱਲਿਆ ਸੱਚਾ ਪਿੜ ਮੱਲਿਆ ਗੁਰਮੁਖ ਲਾਹਾ ਲੈ ਗਏ, ਗੁਰਮੁਖ ਲਾਹਾ ਲੈ ਗਏ, ਗੁਰਮੁਖ ਲਾਹਾ ਲੈ ਗਏ, ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਓ, ਮਨਮੁਖ ਚੱਲੇ ਮੂਲ ਗਵਾਏ ਜੀਓ, ਗੁਰਮੁਖ ਲਾਹਾ ਲੈ ਗਏ, ਗੁਰਮੁਖ ਲਾਹਾ ਲੈ ਗਏ। ਚੱਲੇ ਮੂਲ ਗਵਾਏ ਜੀਓ,
गए गोर मखला ले गए लाहा ले गए जप लाहा ले गए लाहा ले गए Thank you.
सब इकट्ठे हुए सच्ची दरगे जाए सच्चा पिड़ मल्लिया ला ले गए बहुत जन्म बिछड़े थे माधो ए जन्म तुम्हारे कह रविदास कह रविदास कह रविदास आस लग जीवो चिर पयो दर्शन देखे जन्म जन्म की इस मन को मल लागी जन्म जन्म की इस मन को मल लागी काला हुआ स्याओ खनली तोती उजली ना हो वई जेसो जेसो तुमन आ तुम बरना गए गोरम
कटी महिदी जेवड़ी गोर कटी महिंदी जेवड़ी तर मराए है हर का किया हर जन सेवक नेड़ न आवे गुर कटी महंडी जेवड़ी अपने सेवक की आपे राखे आपे नाम जपावे एथे उथे रखवाला मेरा सतगुर दीन दयाला कंठ लाए प्रभ राखे सतगुर की सच साखे नाल नारायण मेरे जमदूत न आवे नेरे ना नेरे जमदूत न आवे लाहा ले गए
लाहा ले गए गुरमुख लाहा ले गए गुरमुख लाहा ले गए सम रख दे नी बराबर रख दे नी ना ते सतगुरां ने उन्हां वास्ते शब्द वरते आए गुरमुख गुरमुख लाहा ले गए हुण लाहा ते हर एक मनुख लैंदा है गुरु सवारियो कोई मनुख दुनिया दे विच किसे प्रकार दा कोई बिजनेस करदा है ना पर सच जाणियो जी वो सब तो पहला उसका प्रॉफिट देखदा भी इसका मैनू लाभ की होवेगा पर सच जाणियो जी जेडे रब दे प्यारे हुंदे ने ना ते भगत जी भगत कबीर जी कहंदे दुनिया दे विच कोई मनुख किन ही वणजिया कांसी तांबा किन ही लौंग सुपारी लुकाई दे विच कोई हीरे जवाहर लाल दा व्यापार करदा है एक किता है गुरु सवारियों पर जेडे रब दे प्यारे हुंदे ने ना उन्हां दा केवल ते केवल संतो वणजिया नाम गोविंद का वो केवल ते केवल जिथे वो लुकाई दा भला करदे ने ना ते पर जेड़ा उन्हां दा असली मकसद हुंदा है ना उन्हां दा मकसद लुकाई दा भला और जिथे उन्हां दे जीवन तो दुनिया दे पता नहीं कितने क मनुखां दा उधार हो जांदा है गुरु सवारियो क्योंकि रब दे प्यारियां दी जे इक निगाह भी पै जावे ते इस करके सतगुरु जी कहंदे जे तू लुकाई दे विच व्यापार करना है ना उस प्रभु उस मालक दे जस दा वडियाई दा ते निता प्रति गुरु सवारियो हर एक मनुख अपने परिवार वास्ते इस लुकाई दे विच हर एक मनुख आपो अपनी लाइफ दे विच बड़ा बिजी है पर सतगुरु जी कहंदे जिथे तू अपने परिवार नू पालना है जिथे तू अपने बच्चियां नू समा देना है अपने परिवार नू समा देना है ना उथे कुछ ना कुछ समा उस प्रभु उस मालक की इबादत वास्ते उस प्रभु उस मालक की याद दे विच जुड़िया कर ते गुरु सवारियों सतगुरां दी पवित्र गुरबाणी ने सानू इह नहीं आखिया भी तू बहुता समा उस प्रभु उस मालक की बंदगी दे विच जुड़िया रहे दुनिया दे विच अपना परिवार भी जरूरी है बच्चियां नू सुख सहूलतां देनियां बच्चियां नू चंगी एजुकेशन भी देनी जरूरी है पर भगत कबीर जी कहंदे कबीर एक घड़ी आधी घड़ी एक घड़ी तकरीबन गुरु सवारियो 24 मिंटां दी हुंदी है कहंदे जिथे तू 24 मिंट उस प्रभु उस मालक नू याद नहीं कर सकदा उस दे विचों हाफ समा ले लै 12 मिंट ले लै कुछ ना कुछ समा ते हर एक मनुख नू अपनी जिंदगी दे विच उस प्रभु उस मालक दे दिते हुए स्वासां दा शुकराना करना चाहिदा है कबीर एक करी आधी हुते याद भगतन सेती गोष्टे जो कीने सो लाभ ते जेड़े उस प्रभु उस मालक दी बंदगी कर लैंदे ने ना गुरु सवारियों ते इस संसार दे विचों ओ लाभ खटके लाहा खटके चले जांदे ने ते इसे करके ही सतगुरां दी पवित्र गुरबाणी कहंदी है गुरमुख लाहा ले गए ओ गुरमुख जन ओ रब दे प्यारे संसार दे विचों लाभ खटके चले जांदे ने ते सतगुरां दा पवित्र गुरबाणी दा आपां नित प्रति वचन पढ़दे आ ना गुरु सवारियों आनंद साहिब दे विच सतगुरु जी कहंदे हर रास मेरी मन वणजारा हर रास मेरी मन वणजारा सतगुर ते रास जानी हर हर नित जपियो जियो लाहा खट्टियो दिहाड़ी कुछ ना कुछ समा ते उस प्रभु उस मालक दी इबादत दी वास्तु कढ ते जे तू समा उस प्रभु उस मालक दी याद दे विच कढेगा ना ते भगत जी कहंदे भगतन सेती गोष्टी जो किने सो लाभ ते जिथे गुरु सवारियो ए मनुखा दीही दी सतगुरां दी बख्शिश द्वारा प्राप्त होई है ना ते आपां नित्ता प्रति रहिरास साहिब दे विच पढ़दे आ सतगुरु जी कहंदे भई प्राप्त मनुख दे हुरिया गोविंद मिलन की
ਇਹ ਤੇਰੀ ਬਰੀਆ ਹੈ ਪ੍ਰਾਣੀ ਤੈਨੂੰ ਸਮਾਂ ਮਿਲਿਆ ਏ ਅਜਾਈ ਨਾ ਗਵਾ ਲਈ ਗੋਬਿੰਦ ਮਿਲਣ ਕੀ ਹੈ ਤੇਰੀ ਬਰੀਆ ਉਸ ਗੋਬਿੰਦ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਅਭੇਦ ਹੋਣ ਵਾਸਤੇ ਤੈਨੂੰ ਸਮਾਂ ਮਿਲਿਆ ਏ ਤੇ ਫਿਰ ਗੁਰੂ ਸਵਾਰਿਓ ਸਤਿਗੁਰੂ ਜੀ ਕਹਿੰਦੇ ਅਵਰ ਕਾਜ ਤੇਰਾ ਕਿਤੇ ਨਾ ਕਾਮ ਤੇ ਗੁਰੂ ਸਵਾਰਿਓ ਅਵਰ ਕਾਜ ਤੋਂ ਭਾਵ ਇਹ ਨਾ ਸਮਝ ਲੈਣਾ ਵੀ ਦੁਨੀਆਂ ਦੇ ਕੰਮ ਕਾਰ ਕਿਉਂਕਿ ਸਤਿਗੁਰਾਂ ਨੇ ਜਿਹੜੇ ਸਾਨੂੰ ਤਿੰਨ ਸਿਧਾਂਤ ਬਖਸ਼ੇ ਨੇ ਨਾ ਤੇ ਉਹਨਾਂ ਤਿੰਨ ਸਿਧਾਂਤਾਂ ਦੇ ਵਿੱਚ ਪ੍ਰਪੱਕ ਹੋਣਾ ਵੀ ਜ਼ਰੂਰੀ ਹੈ ਕਿਰਤ ਕਰਨੀ ਨਾਮ ਜਪਣਾ ਔਰ ਵੰਡ ਕੇ ਛਕਣਾ ਪਰ ਸਤਿਗੁਰੂ ਜੀ ਕਹਿੰਦੇ ਕੁਝ ਨਾ ਕੁਝ ਸਮਾਂ ਕੱਢ ਅਵਰ ਕਾਜ ਤੇਰੇ ਕਿਤੇ ਨਾਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ ਉਚਾਰਨ ਕਰੋ ਸਤਨਾਮ ਸ਼੍ਰੀ ਵਾਹਿਗੁਰੂ ਜਿਸ ਤਰ੍ਹਾਂ ਅੱਜ ਆਪਾਂ ਚਾਹੇ ਅੱਜ ਅਸੀਂ ਮਾਤਾ ਮੁਖਤਿਆਰ ਕੌਰ ਜੀਆਂ ਦੀ ਅੰਤਮ ਅਰਦਾਸ ਦੇ ਵਿੱਚ ਕਿਉਂਕਿ ਗੁਰੂ ਸਵਾਰਿਓ ਜਦੋਂ ਅਸੀਂ ਕਿਸੇ ਦੂਸਰੇ ਮਨੁੱਖ ਦੀ ਅੰਤਮ ਅਰਦਾਸ ਦੇ ਵਿੱਚ ਜਾਂਦੇ ਹਾਂ ਨਾ ਤੇ ਉਦੋਂ ਸੱਚ ਜਾਣਿਓ ਜੀ ਉਸ ਮਨੁੱਖ ਦੀ ਆਪਾਂ ਇੱਕ ਗਵਾਹੀ ਭਰਨ ਜਾਂਦੇ ਹਾਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਹੋਣੀ ਹੈ ਪੜ੍ਹੀ ਸੁਣੀ ਗੁਰਬਾਣੀ ਦਾ ਭਾਵ ਉਸ ਵਿਛੜੀ ਹੋਈ ਰੂਹ ਨੂੰ ਸਹਾਈ ਹੋਵੇ ਤੇ ਜਿਹੜੀ ਸੰਗਤ ਦੇ ਵਿੱਚ ਅਰਦਾਸ ਹੋ ਜਾਵੇ ਨਾ ਗੁਰੂ ਸਵਾਰਿਓ ਤੇ ਉਹ ਅਕਾਲ ਪੁਰਖ ਵਾਹਿਗੁਰੂ ਬੜੀ ਜਲਦੀ ਸੁਣ ਲੈਂਦਾ ਏ ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ ਸੰਗਤ ਦੇ ਵਿੱਚ ਜਿਹੜੀ ਅਰਦਾਸ ਹੋ ਜਾਵੇ ਨਾ ਪਰ ਗੁਰੂ ਸਵਾਰਿਓ ਨਿਮਰਤਾ ਦੇ ਧਾਰਨੀ ਹੋ ਗਏ ਜਦੋਂ ਅਸੀਂ ਸ਼ਰਧਾ ਭਾਵਨਾ ਦੇ ਨਾਲ ਉਸ ਪ੍ਰਭੂ ਉਸ ਮਾਲਕ ਦੇ ਗੁਣਾਂ ਨੂੰ ਗਾਉਂਦੇ ਹਾਂ ਨਾ ਫਿਰ ਸਤਿਗੁਰੂ ਜੀ ਕਹਿੰਦੇ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸ ਜੇ ਜਨ ਬਣ ਕੇ ਸੇਵਕ ਬਣ ਕੇ ਜਿੱਥੇ ਗੁਰੂ ਸਵਾਰਿਓ ਅੱਜ ਸਾਡੇ ਵਿੱਚੋਂ ਮਾਂ ਵਿਛੜੀ ਹੈ ਉੱਥੇ ਨਾਲ ਨਾਲ ਗੁਰੂ ਸਵਾਰਿਓ ਜੋ ਉਹਨਾਂ ਨੇ ਸੰਸਾਰ ਦੇ ਵਿੱਚ ਰਹਿੰਦੇ ਹੋਏ ਆਪਣੇ ਬੱਚਿਆਂ ਨੂੰ ਸੋਹਣੇ ਸੰਸਕਾਰ ਦਿੱਤੇ ਨੇ ਤੇ ਉਹਨਾਂ ਸੰਸਕਾਰਾਂ ਦੀ ਬਦੌਲਤ ਜਿੱਥੇ ਸਮੁੱਚੇ ਨਗਰ ਸਹਿਣੇ ਦੇ ਵਿੱਚ ਔਰ ਜਿੱਥੇ ਮੇਰੇ ਅਤਿ ਸਤਿਕਾਰਯੋਗ ਸਾਡੇ ਪ੍ਰੇਰਨਾ ਸਰੋਤ ਭਾਈ ਹਰਵੰਸ ਸਿੰਘ ਜੀ ਕਿਉਂਕਿ ਗੁਰੂ ਸਵਾਰਿਓ ਤਕਰੀਬਨ ਉਹਨਾਂ ਤੋਂ ਸਿਹਤ ਲੈ ਕੇ ਆਪ ਸਰਬੱਤ ਸੰਗਤਾਂ ਦੇ ਦਰਸ਼ਨ ਕਰਨ ਜੋਗੇ ਹੋਏ ਆ ਅੱਜ ਵੀ ਭਾਈ ਸਾਹਿਬ ਜੀਆਂ ਦਾ ਤਕਰੀਬਨ ਦੋ ਤਿੰਨ ਵਾਰੀ ਫੋਨ ਆਇਆ ਮੈਨੂੰ ਕਿਉਂਕਿ ਜਿੱਥੇ ਜਦੋਂ ਪੰਜਾਬ ਦੇ ਵਿੱਚ ਰਹਿੰਦੇ ਸੀ ਉਦੋਂ ਵੀ ਉਹ ਕਿਉਂਕਿ ਜਿਹੜੇ ਗੁਰੂ ਸਵਾਰਿਓ ਜਿਸ ਤਰ੍ਹਾਂ ਉਹਨਾਂ ਨੇ ਸਤਿਗੁਰਾਂ ਦੀ ਕਿਰਪਾ ਦੁਆਰਾ ਆਪਣੇ ਜੀਵਨ ਦੇ ਵਿੱਚ ਸਤਿਗੁਰਾਂ ਦੀ ਪਵਿੱਤਰ ਗੁਰਬਾਣੀ ਨੂੰ ਆਧਾਰ ਬਣਾਇਆ ਤੇ ਗੁਰੂ ਸਵਾਰਿਓ ਸੱਚ ਜਾਣਿਓ ਜੀ ਜਿਹੜਾ ਇਹ ਕ੍ਰੈਡਿਟ ਹੈ ਨਾ ਉਹ ਮਾਤਾ ਪਿਤਾ ਨੂੰ ਜਾਂਦਾ ਹੈ ਤੇ ਜਦੋਂ ਸੰਸਕਾਰਾਂ ਨੂੰ ਦੇਖਣਾ ਹੋਵੇ ਨਾ ਤੇ ਭਗਤ ਫਰੀਦ ਜੀਆਂ ਦਾ ਜੀਵਨ ਤੇ ਗੁਰੂ ਸਵਾਰਿਓ ਜਦੋਂ ਭਗਤ ਫਰੀਦ ਜੀਆਂ ਦੀ ਮਾਂ ਨੇ ਇੱਕ ਲਾਲਸਾ ਦੇ ਕੇ ਚਾਹੇ ਪਦਾਰਥ ਦੀ ਲਾਲਸਾ ਸੀ ਪਰ ਸੱਚ ਜਾਣਿਓ ਜੇ ਰੰਗ ਲਾਗਤ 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 ਹੈ ਤੇ ਜਦੋਂ ਉਸ ਪ੍ਰਭੂ ਉਸ ਮਾਲਕ ਦਾ ਰੰਗ ਲੱਗ ਜਾਂਦਾ ਹੈ ਨਾ ਤੇ ਫਿਰ ਉਹ ਸੱਚ ਜਾਣਿਓ ਜੇ ਦੁਨੀਆਂ ਦੇ ਰੰਗ ਲੱਥ ਜਾਂਦੇ ਨੇ ਪਰ ਜਿਹੜਾ ਉਸ ਪ੍ਰਭੂ ਮਾਲਕ ਦਾ ਲੱਗਿਆ ਹੋਇਆ ਰੰਗ ਉਹ ਨਹੀਂ ਲੱਥਦਾ ਤੇ ਇਸੇ ਤਰ੍ਹਾਂ ਗੁਰੂ ਸਵਾਰਿਓ ਮੇਰੇ ਪ੍ਰੇਰਣਾ ਸਰੋਤ ਭਾਈ ਹਰਬੰਸ ਸਿੰਘ ਜੀ ਜਿੱਥੇ ਉਹ ਅੱਜ ਵਿਦੇਸ਼ਾਂ ਦੇ ਵਿੱਚ ਬੈਠ ਕੇ ਸਤਿਗੁਰਾਂ ਦੀ ਸੱਚੀ ਸੁੱਚੀ ਕਿਰਤ ਕਰਕੇ ਕਿਉਂਕਿ ਅਸੀਂ ਵੀ ਸਤਿਗੁਰਾਂ ਦੀ ਕਿਰਪਾ ਦੁਆਰਾ ਵਿਦੇਸ਼ਾਂ ਦੇ ਵਿੱਚ ਜਾਂਦੇ ਰਹਿੰਦੇ ਹਾਂ ਬੜਾ ਹਾਰਡ ਵਰਕ ਹੈ ਇੱਥੇ ਗੁਰੂ ਸਵਾਰਿਓ ਹਰ ਇੱਕ ਮਨੁੱਖ ਜਾਣਾ ਤਾਂ ਚਾਹੁੰਦਾ ਹੈ ਪਰ ਜਦੋਂ ਉੱਥੇ ਦੇਖਦੇ ਹਾਂ ਜਾ ਕੇ ਤਕਰੀਬਨ ਛੇ ਛੇ ਸੱਤ ਸੱਤ ਦਿਨ ਹਫ਼ਤਾ ਹਫ਼ਤਾ ਮਹੀਨਾ ਮਹੀਨਾ ਆਪਣੇ ਬੱਚਿਆਂ ਦਾ ਮੂੰਹ ਵੀ ਨਹੀਂ ਦੇਖਣਾ ਜਾਂਦਾ ਜਿੱਥੇ ਉਹ ਬੜੀ ਮਿਹਨਤ ਦੇ ਨਾਲ ਮੁਸ਼ਕਤ ਦੇ ਨਾਲ ਕਿਉਂਕਿ ਸਤਿਗੁਰਾਂ ਨੇ ਜੋ ਸਾਨੂੰ ਸਿਧਾਂਤ ਬਖਸ਼ੇ ਨੇ ਕਿਰਤ ਕਰਨੀ ਔਰ ਜਿੱਥੇ ਗੁਰੂ ਸਵਾਰਿਓ ਉਹਨਾਂ ਨੇ ਸਤਿਗੁਰਾਂ ਦੀ ਪਵਿੱਤਰ ਗੁਰਬਾਣੀ ਅਨੁਸਾਰ ਆਪਣੇ ਜੀਵਨ ਨੂੰ ਸੋਹਣਾ ਬਣਾਇਆ ਹੈ ਨਾ ਅਤੇ ਸੱਚ ਜਾਣਿਓ ਮਾਤਾ ਦੇ ਜਿੱਥੇ ਸੋਹਣੇ ਸੰਸਕਾਰ ਹੋਣ ਨਾ ਅਤੇ ਉੱਥੇ ਹਰ ਇੱਕ ਬੱਚਾ ਬੁਲੰਦੀਆਂ ਨੂੰ ਸੁਣਦਾ ਏ ਅਤੇ ਪਰ ਜਿੱਥੇ ਗੁਰੂ ਸਵਾਰਿਓ ਜਦੋਂ ਮਾਤਾ ਪਿਤਾ ਸਾਨੂੰ ਸੋਹਣੇ ਚੰਗੇ ਸੰਸਕਾਰ ਦਿੰਦੇ ਨੇ ਨਾ ਅਤੇ ਉਦੋਂ ਸਭ ਤੋਂ ਜਿੱਥੇ ਗੁਰੂ ਸਵਾਰਿਓ ਜਦੋਂ ਵਡੇਪੇ ਦੇ ਵਿੱਚ ਸਾਡੇ ਮਾਤਾ ਪਿਤਾ ਚਲੇ ਜਾਂਦੇ ਨੇ ਨਾ ਅਤੇ ਜਿਸ ਤਰ੍ਹਾਂ ਉਹ ਬਚਪਨ ਦੇ ਵਿੱਚ ਸਾਡੀ ਕੇਅਰ ਕਰਦੇ ਨੇ
ਔਰ ਬਚਪਨ ਦੇ ਵਿੱਚ ਸਾਡੇ ਹਰ ਇੱਕ ਪੱਖ ਤੋਂ ਉਹ ਸੁਝਾਅ ਚੰਗੇ ਮਾੜੇ ਦੀ ਗੌਰ ਰੱਖਦੇ ਨੇ ਔਰ ਜਦੋਂ ਬੁਢੇਪੇ ਦੇ ਵਿੱਚ ਉਹ ਚਲੇ ਜਾਣ ਤੇ ਉਦੋਂ ਸਾਨੂੰ ਵੀ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਉਹ ਸਾਡੀ ਬਚਪਨ ਦੇ ਵਿੱਚ ਕੇਅਰ ਕਰਦੇ ਨੇ ਨਾ ਤੇ ਉਦੋਂ ਬੁਢੇਪੇ ਦੇ ਵਿੱਚ ਜਾ ਕੇ ਸਾਨੂੰ ਉਹਨਾਂ ਦੀ ਕੇਅਰ ਕਰਨੀ ਚਾਹੀਦੀ ਹੈ। ਪਰ ਗੁਰੂ ਸਵਾਰੀਓ ਵਿਰਲੇ ਹੁੰਦੇ ਨੇ ਜਿਹੜੇ ਮਾਤਾ ਪਿਤਾ ਦੀ ਕੇਅਰ ਕਰਦੇ ਨੇ ਤੇ ਜਿਹੜੇ ਕੇਅਰ ਕਰਦੇ ਨੇ ਨਾ ਗੁਰੂ ਸਵਾਰੀਓ ਸੱਚ ਜਾਣਿਓ ਜੇ ਉਹਨਾਂ ਦੀਆਂ ਉਦਾਹਰਣਾਂ ਬਣ ਜਾਂਦੀਆਂ ਨੇ, ਇਗਜ਼ੈਂਪਲਾਂ ਬਣ ਜਾਂਦੀਆਂ ਨੇ ਤੇ ਭਾਈ ਗੁਰਦਾਸ ਜੀ ਆਪਣੀ ਪਵਿੱਤਰ ਗੁਰਬਾਣੀ ਦੇ ਵਿੱਚ ਭਗਤ ਸਰਵਣ ਜੀ ਬਾਰੇ ਲਿਖਦੇ ਨੇ, ਕਹਿੰਦੇ ਉਹ ਬਿਰਲੇ ਹੁੰਦੇ ਨੇ ਜਿਹੜੇ ਮਾਤਾ ਪਿਤਾ ਦੀ ਸੇਵਾ ਕਰਦੇ ਨੇ। ਆਓ ਗੁਰੂ ਸਵਾਰੀਓ ਇਹ ਪਾਵਨ ਸ਼ਬਦ ਪੜ੍ਹੀਏ, ਹੋਵੇ ਸਰਵਣ ਬਿਰਲਾ ਕੋਈ। ਹੋਵੇ ਸਰਬਣ ਵਿਰਲਾ ਕੋਈ, ਹੋਵੇ ਸਰਬਣ ਵਿਰਲਾ ਕੋਈ, ਹੋਵੇ ਸਰਬਣ ਵਿਰਲਾ ਕੋਈ, ਹੋਵੇ ਸਰਬਣ ਵਿਰਲਾ ਕੋਈ, ਹੋਵੇ ਸਰਬਣ ਵਿਰਲਾ ਬਿਰਲਾ ਕੋਈ, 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 ਹੋਵੇ ਸਰਬਣ ਬਿਰਲਾ ਬਿਰਲਾ ਕੋਈ, ਹੋਵੇ ਸਰਬਣ ਬਿਰਲਾ ਕੋਈ। ਬਿ
ਬਿਗਸੀ ਪੁੱਤਰ ਵਿਆਹੇ ਬਿਗਸੀ ਪੁੱਤਰ ਕੋਈ ਹੋਵੇ ਸਰਵਣ
ਹੋਵੇ ਸਰ ਬਣ ਵਿਰਲਾ ਕੋਈ ਹੋਵੇ ਸਰ ਬਣ ਵਿਰਲਾ ਕੋਈ ਬਿਰਲਾ ਕੋਈ ਬਿਰਲਾ ਕੋਈ ਬਿਰਲਾ ਕੋਈ ਬਿਰਲਾ ਕੋਈ ਰਾਮ ਜਪੋ ਜੀ ਸਮਾਨੀ ਚੁੱਕ ਗਈ ਫਿਰ ਆਵਣ ਜਾਨੀ ਹੋਵੇ ਸਰਵਣ ਬਿਰਲਾ ਕੋਈ ਹੋਵੇ ਸਰਵਣ ਬਿਰਲਾ ਕੋਈ ਹੋਵੇ ਸਰਵਣ ਬਿਰਲਾ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ੀ ਲੈ ਲੈਂਦੇ ਨੇ ਅਤੇ ਜਦੋਂ ਮਾਤਾ ਪਿਤਾ ਦੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ੀ ਮਿਲ ਜਾਵੇ ਨਾ ਗੁਰੂ ਸਵਾਰਿਓ, ਇਹ ਲੋਕਾਈਆਂ ਦੇ ਪਦਾਰਥਾਂ ਦੀ ਘਾਟ ਨਹੀਂ ਜੀ ਰਹਿੰਦੀ। ਸਤਿਗੁਰੂ ਜੀ ਕਹਿੰਦੇ ਜੇ ਸਿਮਰਤ ਸਭ ਕਿਲ ਬਿਖਨਾਸੈ ਪਿੱਤਰੀ ਹੋਏ ਉਧਾਰੋ ਸੋ ਹਰ ਹਰ ਤੁਮ ਸਦ ਹੀ ਜਾਪੋ ਜਾ ਕਾ ਅੰਤ ਨਾ ਪਾਰੋ ਪੂਤਾ ਮਾਤਾ ਕੀ ਆਸੀਸ ਨਿਮਖ ਨਾ ਵਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼। ਜਿਹੜੇ ਗੁਰਮੁਖਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਮਾਤਾ ਪਿਤਾ ਦੀਆਂ ਅਸੀਸਾਂ ਲੈ ਲਈਆਂ ਜੀ, ਅਤੇ ਜਿਹੜੀਆਂ ਮਾਤਾ ਪਿਤਾ ਤੋਂ ਅਸੀਸਾਂ ਮਿਲਦੀਆਂ ਨੇ ਨਾ, ਉਹ ਮਿਲਦੀਆਂ ਨੇ ਚੰਗੇ ਗੁਣਾਂ ਦੀਆਂ। ਅਤੇ ਦੇਖਿਓ ਗੁਰੂ ਸਵਾਰਿਓ, ਕਈ ਵਾਰੀ ਜਦੋਂ ਘੁਮਿਆਰ ਕੋਈ ਮਿੱਟੀ ਦਾ ਭਾਂਡਾ ਬਣਾਉਂਦਾ ਹੈ ਨਾ, ਅਤੇ ਉਹ ਬਾਹਰੋਂ ਬੜੀ ਸੱਟ ਲਾਉਂਦਾ ਹੈ ਉਹ ਸਜਾਵਟ ਵਾਸਤੇ ਵੀ ਜਿਹੜਾ ਇਹ ਭਾਂਡਾ ਹੈ ਨਾ ਚੰਗਾ ਬਣ ਜਾਵੇ। ਇਸੇ ਤਰ੍ਹਾਂ ਮਾਤਾ ਪਿਤਾ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਬੱਚਿਆਂ ਨੂੰ ਚਾਹੇ ਝਿੜਕਦੇ ਨੇ, ਕਿਉਂਕਿ ਉਹਨਾਂ ਦਾ ਜਿਹੜਾ ਮਕਸਦ ਹੁੰਦਾ ਹੈ ਨਾ ਵੀ ਜਿਹੜਾ ਸਾਡਾ ਬੱਚਾ ਹੈ ਕਿਸੇ ਮੁਕਾਮ ਦੇ ਉੱਤੇ ਪਹੁੰਚ ਜਾਵੇ। ਇਸ ਲੁਕਾਈ ਦੇ ਵਿੱਚ ਆਪਣੇ ਚੰਗੇ ਗੁਣਾਂ ਕਰਕੇ ਜਾਣਿਆ ਜਾਵੇ, ਜਿੱਥੇ ਗੁਰੂ ਸਵਾਰੀਓ ਇਸ ਸਮੁੱਚੇ ਹੀ ਪਰਿਵਾਰ ਦੇ ਉੱਤੇ ਬਖਸ਼ਿਸ਼ ਹੈ ਨਾ। ਸਤਿਗੁਰਾਂ ਦੇ ਦਰ ਘਰ ਦੇ ਨਾਲ ਜੁੜਿਆ ਹੋਇਆ ਪਰਿਵਾਰ ਹੈ, ਅਤੇ ਜਿੱਥੇ ਗੁਰੂ ਸਵਾਰਿਓ ਭਾਈ ਹਰਵੰਸ ਸਿੰਘ ਜੀ ਤਕਰੀਬਨ 4 ਸਾਲ, ਕਿਉਂਕਿ ਉਹ ਵਿੱਦਿਆ ਦਾ ਪਸਾਰ ਸਰਬ ਕਲਿਆਣ ਟਰੱਸਟ ਦੇ ਵਿੱਚ ਟੀਚਰ ਸਾਹਿਬਾਨ ਦੀਆਂ, ਕਿਉਂਕਿ ਜਿਹੜਾ ਗੁਰੂ ਸਵਾਰਿਓ ਵਿੱਦਿਆ ਦਾ, ਕਿਉਂਕਿ ਉਸ ਟਰੱਸਟ ਦੇ ਵਿੱਚੋਂ ਵੀ ਬੜੇ ਗੁਰਮੁਖ ਪਿਆਰੇ ਪਹੁੰਚੇ ਨੇ, ਪ੍ਰਿੰਸੀਪਲ ਸਾਹਿਬਾਨ ਬੈਠੇ ਨੇ ਉਹ ਵੀ ਪਹੁੰਚੇ ਨੇ, ਕਿਉਂਕਿ ਜੋ ਉਹਨਾਂ ਦਾ ਮਾਣ ਜੋ ਉਹਨਾਂ ਦਾ ਸਤਿਕਾਰ ਬਣਾਇਆ ਹੈ ਗੁਰੂ ਸਵਾਰਿਓ, ਅਤੇ ਬਤੌਰ ਉਹ ਸੁਪਰਵਾਈਜ਼ਰ ਰਹਿ ਕੇ ਵੀ ਤਕਰੀਬਨ 4-5 ਸਾਲ ਉਹਨਾਂ ਨੇ ਸੇਵਾਵਾਂ ਕਰਾਈਆਂ। ਉਸ ਤੋਂ ਉਪਰੰਤ ਵਿਦੇਸ਼ਾਂ ਦੇ ਵਿੱਚ ਚਲੇ ਗਏ, ਅਤੇ ਜਿੱਥੇ ਗੁਰੂ ਸਵਾਰਿਓ ਸਮੁੱਚਾ ਹੀ ਪਰਿਵਾਰ ਉਹਨਾਂ ਦੇ ਸਤਿਕਾਰਯੋਗ ਵੱਡੇ ਵੀਰ ਭਾਈ ਸਤਨਾਮ ਸਿੰਘ ਜੀ, ਭਾਈ ਜਸਵੰਤ ਸਿੰਘ ਜੀ, ਸਮੁੱਚਾ ਹੀ ਪਰਿਵਾਰ ਸਤਿਗੁਰਾਂ ਦੀ ਪਵਿੱਤਰ ਗੁਰਬਾਣੀ ਅਨੁਸਾਰ ਸਤਿਗੁਰਾਂ ਦੇ ਭਾਣੇ ਦੇ ਵਿੱਚ ਰਹਿੰਦੇ ਹੋਏ, ਕਿਉਂਕਿ ਗੁਰੂ ਸਵਾਰਿਓ ਕੇਵਲ ਅਤੇ ਕੇਵਲ ਅੱਜ ਅਸੀਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਇੱਕ ਅਰਦਾਸ ਇੱਕ ਬੇਨਤੀ ਕਰਨ ਵਾਸਤੇ ਆਏ ਹਾਂ, ਜਿੱਥੇ ਆਪ ਸਰਬੱਤ ਸੰਗਤਾਂ
ਬੜੇ ਗੁਰਮੁਖ ਜਨ ਬੈਠੇ ਨੇ ਗੁਰੂ ਸਵਾਰੀਓ, ਤੇ ਜਦੋਂ ਇਹਨਾਂ ਗੁਰਸਿੱਖਾਂ ਦੀ ਇਹਨਾਂ ਗੁਰਮੁਖਾਂ ਦੀ ਅਰਦਾਸ ਹੋ ਜਾਵੇ ਨਾ ਗੁਰੂ ਸਵਾਰੀਓ, ਤੇ ਫਿਰ ਸੱਚ ਜਾਣਿਓ ਜੇ ਮਨੁੱਖ ਨੇ ਆਪਣੀ ਜ਼ਿੰਦਗੀ ਦੇ ਵਿੱਚ ਜਿਤਨੀ ਮਰਜ਼ੀ ਕਿਸੇ ਪ੍ਰਕਾਰ ਦੇ ਵੀ ਕਰਮ ਕੀਤੇ ਹੋਣ, ਪਰ ਸੱਚ ਜਾਣਿਓ ਪ੍ਰਭੂ ਉਹ ਮਾਲਕ ਚਿਤਾਰਦਾ ਨਹੀਂ। ਤੇ ਸਤਿਗੁਰੂ ਜੀ ਕਹਿੰਦੇ ਨੇ ਜਦੋਂ ਸੰਗਤ ਦੇ ਵਿੱਚ ਅਰਦਾਸ ਹੋ ਜਾਵੇ ਨਾ, ਤੇ ਉਹ ਅਰਦਾਸ ਵਿਅਰਥ ਨਹੀਂ ਜਾਂਦੀ। ਜਿੱਥੇ ਗੁਰੂ ਸਵਾਰਿਓ ਆਪ ਸਰਬੱਤ ਸੰਗਤਾਂ ਦੂਰ ਦੁਰਾਡੇ ਤੋਂ ਪਹੁੰਚੇ ਹੋ, ਉੱਥੇ ਨਾਲ ਨਾਲ ਜਿਤਨੇ ਵੀ ਸਤਨਾਮ ਸਰਵ ਕਲਿਆਣ ਟਰੈਸਟ ਦੇ ਮੈਂਬਰ ਸਾਹਿਬਾਨ ਪਹੁੰਚੇ ਨੇ ਜਾਂ ਟੀਚਰ ਸਾਹਿਬਾਨ ਪਹੁੰਚੇ ਨੇ, ਸਮੁੱਚੇ ਹੀ ਪਰਿਵਾਰ ਬੰਨਿਓ ਆਪ ਸਰਬੱਤ ਸੰਗਤਾਂ ਦਾ ਇਸ ਪਰਿਵਾਰ ਦੀ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੋਣ ਵਾਸਤੇ ਪਹੁੰਚਿਓ, ਭਾਈ ਸਾਹਿਬ ਬੰਨਿਓ ਔਰ ਪਰਿਵਾਰ ਬੰਨਿਓ ਆਪ ਸਰਬੱਤ ਸੰਗਤਾਂ ਦਾ ਧੰਨਵਾਦ। ਆਓ ਗੁਰੂ ਸਵਾਰਿਓ ਛੇ ਪੌੜੀਆਂ ਆਨੰਦ ਸਾਹਿਬ ਦੀਆਂ ਪੜ੍ਹ ਕੇ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰੀਏ। ਆਪ ਸਰਬੱਤ ਸੰਗਤਾਂ ਦਾ ਪਰਿਵਾਰ ਬੰਨਿਓ ਬਹੁਤ ਬਹੁਤ ਧੰਨਵਾਦ। ਆਓ ਗੁਰੂ ਸਵਾਰਿਓ ਕੋਈ ਵੀ ਰਸਨਾ ਵਾਂਝੀ ਨਾ ਰਹੇ, ਆਨੰਦ ਸਾਹਿਬ ਦੇ ਵਿੱਚ ਬੋਲ ਕੇ ਰਸਨਾ ਦੁਆਰਾ ਸਾਂਝ ਬਣਾਉਣੀ ਹੈ। ਰਾਮ ਕਲੀ ਮਹੱਲਾ ਤੀਜਾ ਆਨੰਦ ਓਅੰਕਾਰ ਸਤਿਗੁਰ ਪ੍ਰਸਾਦ ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨਮਜੀਆਂ ਵਧਾਈਆਂ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ ਸ਼ਬਦ ਤਾਰੋ ਹਰੀ ਕੇਰਾ ਮਨ ਜਿਨੀ ਵਸਾਇਆ ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਇਹ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵੇ ਤੇਰਾ ਕਾਰਜ ਸਭ ਨਾ ਗੱਲਾਂ ਸਮਰੱਥ ਸੁਆਮੀ ਸੋ ਕਿਉਂ ਵਿਸਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੋ ਸਾਚੇ ਸਾਹਿਬਾ ਕਿਆ ਨਹੀਂ ਕਰਤਾ ਤੇਰੇ ਸਭ ਕੁਛ ਹੈ ਜਿਸ ਦੇਹ ਸੋ ਪਾਵੇ ਸਦਾ ਸਿਫਤ ਸਲਾਹਾ ਤੇਰੀ ਨਾਮ ਮਨ ਵਸਾਵੇ ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰਤੇ ਸਾਚਾ ਨਾਮ ਮੇਰਾ ਆਧਾਰ ਸੱਚ ਨਾਮ ਆਧਾਰ ਮੇਰਾ ਜਿਨ ਭੁਖਾ ਸਭ ਗਵਾਈਆ ਕਰ ਸ਼ਾਂਤ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਪਜਾਈਆ ਸਦਾ ਕੁਰਬਾਨ ਕੀਤਾ ਗੁਰ ਵਿਟ ਹੋ ਜਿਸ ਦੀਆਂ ਇਹ ਵਡਿਆਈਆ ਕਹਿ ਨਾਨਕ ਸੁਣੋ ਸੰਤੋ ਸ਼ਬਦ ਤਰੋ ਪਿਆਰੋ ਸੱਚ ਨਾਮ ਮੇਰਾ ਆਧਾਰੋ ਸ਼ਬਦ ਕਾਰਸ ਪਾਗੇ ਕਾਰਸ ਪਾਗੇ ਸ਼ਬਦ ਵਾਜੇ ਕਲਾ ਕਰ ਪਾਰੀਆ ਪੰਚ ਦੂਤ ਤੁਦ ਵਾਸ ਕੀਤੇ ਕਾਲ ਕੁਮਾਰਿਆ ਤੁਰ ਕਰਮ ਪਾਇਆ ਤੁਦ ਜਿਨ ਕਉ ਸੇ ਨਾਮ ਹਰ ਕੈ ਲਾਗੇ ਕਹਿ ਨਾਨਕ ਤਹਿ ਸੁਖ ਹੋਆ ਕਿਤ ਕਰ ਅਨਹਦ ਵਾਜੇ ਅਨੰਤ ਸੁਣੋ ਵਡ ਭਾਗੀ ਹੋ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ ਸੰਤ ਸਾਜਨ ਪਏ ਸਰਸੇ ਪੂਰੇ ਗੁਰ ਤੇ ਜਾਣੀ ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂੰ
हे सलोक पवन गुरु पाणी पिता जपो माता महत दिवस रात दोए दाई दाया खिले सगल जगत चंगियाँ बुरियाँ वाचे धर्म दूर करमी आपो अपने के नेड़े के दूर जिन्नी नाम ते आया जिन्नी नाम ते आया वाहे गुरु वाहे गुरु वाहे गुरु वाहे गुरु वाहे गुरु जिन्नी नाम ते आया जिन्नी नाम ते आया जिन्नी नाम ते आया गए काल नानक ते मुख उजले कीती छुट्टी लाल वाहे गुरु जी का खालसा वाहे गुरु जी की फतेह तू ठाकुर तुम मात पिता हम कोई न जाने तुम्हारा अंत सगल समागरी तुमरे सूत्र तारी तुमते तुमरी गात में तो तुम ही जानी तुदिया गयार दास कहो नानक साव बोलना जी वाहे गुरु वाहे गुरु वाहे गुरु अरदास इको अंकार श्री वाहे गुरु जी की फतेह श्री भगवती जी सहाय वार श्री भगवती जी की पातशाह दसवें प्रथम भगवती सिमर कै गुरु नानक लई त्याए फिर अंगद गुरते अमरदास रामदासों हुए सुहाय अर्जन हर गोविंदनो सिमरो श्री हर राय श्री हर कृष्ण त्याई जिस डिठिया सब दुख जाए तेग बहादुर सिमरिया घर नौन दयावा ताए सब थाई होना सहाय दसवें पातशाह धन गुरु गोबिंद सिंह महाराज सब थाई होना सहाय दसा पातशाहां दी जोत श्री गुरु ग्रंथ साहब जी के पाठ दर्शन ददार दा ध्यान धरके बोलना आप जिया दे साजे निवाजे पंज प्यारे चार साहब जादे चाली मुक्ते हठियां जपियां तपियां जिन्ना तेरा नाम जपिया वंड छकिया देग चलाई तेग वाही देख सोना अंडट कीता भाणा मनिया तिना प्यारियां सच्यारें दी पवित्र कमाई दा ध्यान धरके बोलना जिन्ना सिंघां सिंघणियां ने धर्म हेत सीस दिते वंद वंद कटाए खोपरियां लहाइयां चारखड़ियां ते चढ़े तनियारियां नाल चराए गुरद्वारियां दी सेवा लई कुरबानियां कीतियां धर्म नहीं हारिया सिखी केसां सवासां संग निवाही तना प्रातन जी वर्तमान समय दे समूह शहीद सिंघां पुचंगियां मांगां दी पवित्र कमाई दा ध्यान धरके बोलना पंजां तख्तां सरबत गुरद्वारियां तीर्थ सरोवरां जोड़ मेलियां दे दर्शन ददार दा ध्यान धरके बोलना
ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿੱਤ ਆਵੈ, ਚਿੱਤ ਆਵਣ ਦਾ ਸਦਕਾ ਸਰਵ ਸੁਖ ਹੋਵੈ। ਜਹਾਂ ਜਹਾਂ ਖਾਲਸਾ ਸਾਹਿਬ ਤਹ ਤਰ ਸਿਆਰਾ ਦੇਗ ਤੇਗ ਫਤਿਹ, ਵਿਰਧ ਕੀ ਪੈ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ, ਖਾਲਸਾ ਜੀ ਕੇ ਬੋਲ ਵਾਲੇ ਬੋਲਣਾ। ਵਗਸੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਰਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈ ਜੈਕਾਰ, ਖਾਲਸਾ ਜੀ ਕੇ ਬੋਲ ਵਾਲੇ ਬੋਲਣਾ। ਸਿੱਖਾਂ ਦਾ ਮਨ ਨੀਵਾ ਮਤ ਉੱਚੀ, ਮਤ ਪਤ ਦੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ, ਆਪਣੇ ਪੰਥ ਦੇ ਸਦਾ ਸਹਾਈ ਦਾ ਤਾਰ ਜੀਓ, ਸ੍ਰੀ ਨਨਕਾਣਾ ਸਾਹਿਬ ਆਦਿ ਗੁਰਦੁਆਰਿਆਂ ਜਿਨ੍ਹਾਂ ਤੋਂ ਪਿਆਰੇ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਜੀ, ਤਿਨ੍ਹਾਂ ਦੇ ਖੁੱਲ੍ਹੇ ਦਰਸ਼ਨ ਦਦਾਰ, ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨੇ ਆਸਰਿਆਂ ਦੇ ਆਸਰੇ, ਸੱਚੇ ਪਿਤਾ ਵਾਹਿਗੁਰੂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਮੀਰੀ ਪੀਰੀ ਦੇ ਮਾਲਕ, ਧੰਨ ਧੰਨ ਆਦਿ ਜਗਦੀ ਜੋਤ ਸਾਹਿਬ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਆਪ ਜੀਆਂ ਦੇ ਹਜ਼ੂਰ ਅਰਦਾਸਾਂ ਬੇਨਤੀਆਂ ਜੋਦੜੀਆਂ ਨੇ ਸਤਿਗੁਰੂ ਪਾਤਸ਼ਾਹ, ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੈ ਨਾਨਕਾ ਸੱਦੇ ਉੱਠੀ ਜਾਏ, ਰਾਣਾ ਰਾਉਣਾ ਕੋਰ ਹੈ ਰਾਂਗਣ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਏ ਨਾ ਵੰਧੈ ਧੀਰ ਦੇ ਮਹਾਂ ਵਾਕਾਂ ਅਨੁਸਾਰ, ਮਾਤਾ ਮੁਖਤਿਆਰ ਕੌਰ ਜੋ ਆਪ ਜੀਆਂ ਦੀ ਪਾਵਨ ਦਰਗਾਹ ਦੇ ਵਿੱਚੋਂ ਸਵਾਸਾਂ ਰੂਪੀ ਪੂੰਜੀ ਲੈ ਕੇ ਸੰਸਾਰ ਤੇ ਆਏ, ਸੰਸਾਰ ਤੇ ਵਿਚਰਦੇ ਪਿਛਲੇ ਦੁਨੀਆਂ ਕਾਲ ਚਲਾਣਾ ਕਰ ਗਏ ਸਨ, ਸਤਿਗੁਰੂ ਪਾਤਸ਼ਾਹ ਮਾਤਾ ਮੁਖਤਿਆਰ ਕੌਰ ਜੀਆਂ ਦੇ ਸਮੂਹ ਪਰਿਵਾਰ ਵੱਲੋਂ ਆਪ ਜੀਆਂ ਦੇ ਪਾਵਨ ਚਰਨ ਕਮਲਾਂ ਦਾ ਓਟ ਆਸਰਾ ਤੱਕਦੇ ਆ ਜੀ, ਆਪ ਜੀ ਦੀ ਬਖਸ਼ ਸਮਰਯਾਦਾ ਦੇ ਅਨੁਸਾਰ ਧੁਰ ਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਟਾਈ, ਜੀਆਂ ਦੇ ਘਰ ਵਿੱਚ ਸ੍ਰੀ ਸਹਿਜ ਪਾਠ ਪ੍ਰਕਾਸ਼ ਕਰਵਾ ਕੇ ਅੰਮ੍ਰਿਤ ਵੇਲੇ ਭੋਗ ਪਾਏ ਨੇ, ਅੰਮ੍ਰਿਤ ਵੇਲੇ ਤੋਂ ਲੈ ਕੇ ਆਪ ਜੀਆਂ ਦੇ ਪਾਵਨ ਅਸਥਾਨਾਂ ਤੇ ਅੰਤਮ ਅਰਦਾਸ ਨੂੰ ਮੁੱਖ ਰੱਖਦਿਆਂ ਗੁਰੂ ਪਾਤਸ਼ਾਹ ਜੀ ਆਪ ਜੀ ਦੀ ਬਖਸ਼ੀ ਮਰਯਾਦਾ ਅਨੁਸਾਰ, ਮੈਂ ਪਿਸੈ ਕੀਰਤਨ ਕਰਿਓ ਨਿਰਵਾਣ ਜੀਓ ਦੇ ਮਹਾਂ ਵਾਕਾਂ ਅਨੁਸਾਰ ਰਾਗੀ ਜਥੇ ਨੇ ਸਤਿਗੁਰੂ ਪਾਤਸ਼ਾਹ ਅੰਮ੍ਰਿਤਮਈ ਗੁਰਬਾਣੀ ਦਾ ਕੀਰਤਨ ਵਿਚਾਰਾਂ ਕੀਤੀਆਂ ਨੇ। ਸਤਿਗੁਰੂ ਪਾਤਸ਼ਾਹ ਇਸ ਵੇਲੇ ਸਰਬੱਤ ਸੰਗਤ ਮਾਈ ਭਾਈ ਪਰਿਵਾਰ ਦੀ ਅਰਦਾਸ ਬੇਨਤੀ ਹੈ, ਸਤਿਗੁਰੂ ਪਾਤਸ਼ਾਹ ਜੀਓ ਮਾਤਾ ਮੁਖਤਿਆਰ ਕੌਰ ਜੀਆਂ ਨੂੰ ਆਪ ਆਪਣੇ ਚਰਨ ਕਮਲਾਂ 'ਚ ਨਿਵਾਸ ਬਖਸ਼ਿਸ਼ ਕਰਨਾ, ਕਿਸੇ ਪਰਿਵਾਰ ਨੂੰ ਰਿਸ਼ਤੇਦਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ, ਪਰਿਵਾਰ ਵੱਲੋਂ ਸਤਿਗੁਰੂ ਪਾਤਸ਼ਾਹ ਜੀਓ ਮਾਤਾ ਜੀਆਂ ਦੀ ਅੰਤਮ ਅਰਦਾਸ ਨੂੰ ਮੁੱਖ ਰੱਖਦਿਆਂ ਜੋ ਵੀ ਸੇਵਾਵਾਂ ਭੇਟ ਕੀਤੀਆਂ ਨੇ ਸਤਿਗੁਰੂ ਪਾਤਸ਼ਾਹ ਜੀਓ ਕੀਤੀਆਂ ਸੇਵਾਵਾਂ ਥਾਂ ਪਾਉਣੀਆਂ, ਇਸ ਵੇਲੇ ਅੰਤਮ ਅਰਦਾਸ ਨੂੰ ਮੁੱਖ ਰੱਖਦਿਆਂ ਜੀ ਆਪ ਜੀਆਂ ਨੂੰ ਸੁੰਦਰ ਪਹਿਸਾ ਕੇ ਬੇਅੰਤ ਮਾਇਆ ਭੇਟਾ ਕੀਤੀ ਜਾਂਦੀ ਹੈ, ਆਪ ਅੰਗੀਕਾਰ ਕਰਨੇ ਲੋਕ ਪ੍ਰਲੋਕ ਪੜਦੇ ਕੱਜਣੇ, ਬਖਸ਼ਿਸ਼ ਦਾਤਾਂ ਦੇ ਵਿੱਚੋਂ ਧਿਆਵਲ ਕੜਾਹ ਪ੍ਰਸਾਦ ਦੇਗ ਥਾਲਾ ਸੱਜ ਕੇ ਹਾਜ਼ਰ ਹੈ, ਅਣਕ ਪ੍ਰਕਾਰ ਭੋਜਨ ਬਹੁ ਕੀਏ ਬਹੁ ਵਿੰਜਨ ਮਿਸ਼ਟਾਏ, ਕਰੀ ਪਾਕਸਾਲ ਸੋਚ ਪਵਿੱਤਰਾ ਹੁਣ ਲਾਵੋ ਭੋਗ ਹਰ ਰਾਏ, ਭੋਗ ਲੱਗੇ ਸੰਗਤ ਵਿੱਚ ਵਰਤਣ ਦੀ ਆਗਿਆ ਬਖਸ਼ਿਓ, ਅੰਤਮ ਅਰਦਾਸ ਨੂੰ ਮੁੱਖ ਰੱਖਦਿਆਂ ਕਦਮ ਕਦਮ ਚੱਲ ਕੇ ਸੰਗਤਾਂ ਆਈਆਂ, ਤਿਲਕੁਲ ਭੇਟਾ ਭੇਟ ਕੀਤੇ ਸਭ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ ਜੀ, ਧਰੀਆਂ ਭੇਟਾਵਾਂ ਮਨਜ਼ੂਰ ਕਰਨੀਆਂ, ਦਰੋਂ ਘਰੋਂ ਦਰਗਾਹੀ ਅਲਾਹੀ ਹੁਕਮਨਾਮੇ ਬਖਸ਼ੋ,
ਹੁਕਮ ਤੇ ਚੱਲਣ ਦੀ ਸਮਰੱਥਾ ਬਖਸੋ। ਸੁਖ ਹੋਵੇ ਨਾਮ ਚਿਤਿਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ। ਦੋਹਰਾ ਆਗਿਆ ਭਈ ਅਕਾਲ ਕੀ ਤਵੇ ਚਲਾਇਓ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ, ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ। ਰਾਜ ਕਰੇਗਾ ਖਾਲਸਾ ਆਕੀ, ਖੁਆਰ ਹੋਏ ਸਭ ਮਿਲਹਗੇ। ਵਾਹਿਗੁਰੂ ਨਾਮ ਜੁਹਾਜ ਹੈ ਚੜ੍ਹੈ ਸੋ ਉਤਰੇ, ਜੋ ਸਰਦਾ ਕਰ ਸੇ ਮੁੰਡੇ ਗੁਰ ਪਾਰ ਉਤਾਰਨ। ਵਾਹਿਗੁਰੂ ਨਾਮ ਜੁਹਾਜ ਹੈ ਚੜ੍ਹੈ ਸੋ ਉਤਰੇ, ਜੋ ਸਰਦਾ ਕਰ ਸੇ ਮੁੰਡੇ ਗੁਰ ਪਾਰ ਉਤਾਰਨ। ਬੋਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਜੀ ਜਿਹਾ ਜਿਰੀ ਲਿਖਿਆ ਤਿਹਾ ਹੁਕਮ ਕਮਾਹੇ, ਕੱਲੇ ਆਵੈ ਨਾਨਕਾ ਸਦੇ ਉੱਠੇ ਜਾਹੇ। ਰਾਣਾ ਰਾਉ ਨਾ ਕੋ ਰਹੈ ਰੰਗ ਨਾ ਤੁੰਗ ਫਕੇ, ਵਾਰੇ ਆਪੋ ਆਪਣੀ ਕੋਈ ਨਾ ਵੰਦੈ ਤੇਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਨਵਾਂ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇ ਅਰ ਭੈ ਨਹੀਂ ਜਾਂਕੈ, ਕੰਚਨ ਮਾਟੀ ਮਾਨੈ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇ ਅਰ ਭੈ ਨਹੀਂ ਜਾਂਕੈ, ਕੰਚਨ ਮਾਟੀ ਮਾਨੈ। ਰਹਾਉ ਨਹਿ ਨਿੰਦਿਆ ਨਹਿ ਉਸਤਤ ਜਾਂਕੈ, ਲੋਭ ਮੋਹ ਅਭਿਮਾਨਾ ਹਰਖ ਸੋਗ ਤੇ ਰਹਿ ਨਿਆਰੋ, ਨਾਹੇ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹਿ ਨਿਰਾਸਾ, ਕਾਮ ਕ੍ਰੋਧ ਜਿਹ ਪਰਸੈ ਨਾਹਿਨ, ਤੇਹ ਘਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜਿਹ ਨਰ ਕੋ ਕਿਨੀ, ਤੇਹ ਜੁਗਤ ਪਛਾਨੀ, ਨਾਨਕ ਲੀਨ ਪਇਓ ਗੋਵਿੰਦ ਸਿਓ, ਜਿਉਂ ਪਾਨੀ ਸੰਗ ਪਾਨੀ। ਗੁਰ ਕਿਰਪਾ ਜੇ ਨਰ ਕੋ ਕਿਨੀ, ਤੇ ਜੁਗਤ ਪਛਾਨੀ, ਨਾਨਕ ਲੀਨ ਪਇਓ ਗੋਵਿੰਦ ਸਿਓ, ਜਿਉਂ ਪਾਨੀ ਸੰਗ ਪਾਨੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਹਾ ਚਿਰੀ ਲਿਖਿਆ ਤਿਹਾ ਹੁਕਮ ਕਮਾਏ, ਇਹਨਾਂ ਮਹਾਂ ਵਾਕਾਂ ਅਨੁਸਾਰ
ਸਾਡੇ ਸਤਿਕਾਰਯੋਗ ਸਰਦਾਰ ਪ੍ਰੀਤਮ ਸਿੰਘ ਜੀ, ਸੋ ਉਹਨਾਂ ਦੀ ਧਰਮ ਪਤਨੀ ਮਾਤਾ ਮੁਖਤਿਆਰ ਕੌਰ, ਜੋ ਉਸ ਅਕਾਲ ਪੁਰਖ ਵਾਹਿਗੁਰੂ ਨੇ ਸਵਾਸਾਂ ਰੂਪੀ ਪੂੰਜੀ ਬਖਸ਼ਿਸ਼ ਕੀਤੀ, ਉਸ ਨੂੰ ਭੋਗਦਿਆਂ ਅਚਿੰਤੇ ਵਾਜਪਾਈ ਦੇ ਮਹਾਂਵਾਕਾਂ ਅਨੁਸਾਰ ਅਲਵਿਦਾ ਕੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਜਾ ਬਰਾਜੀ ਨੇ। ਸੋ ਇਸ ਵੇਲੇ ਸਤਿਗੁਰਾਂ ਦੇ ਪਾਵਨ ਅਸਥਾਨਾਂ 'ਤੇ ਅੰਤਮ ਅਰਦਾਸ ਹੋਈ ਹੈ। ਸੋ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਜੋ ਪਰਿਵਾਰ ਬਣ, ਭਾਈ ਜੋਗਿੰਦਰ ਸਿੰਘ ਜੀ ਜਗ੍ਹਾ, ਉਹ 2 ਮਿੰਟ ਦੇ ਲਈ ਸੰਗਤਾਂ ਦੇ ਨਾਲ ਵਿਚਾਰਾਂ ਸਾਂਝੀਆਂ ਕਰਨਗੇ ਅਤੇ ਮਾਤਾ ਜੀਆਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਗੇ ਭਾਈ ਜੋਗਿੰਦਰ ਸਿੰਘ ਜੀ, ਕਿਉਂਕਿ ਉਦੋਂ ਉਪਰੰਤ ਜੋ ਇੱਕ ਮਰਗ ਹੋਰ ਹੋਈ ਵੀ ਹੈ, ਉਹਦਾ ਜੋ ਸੰਸਕਾਰ ਦਾ ਸਮਾਂ ਵੀ ਤਕਰੀਬਨ 1:30 ਵਜੇ ਆ। ਭਾਈ ਕੇਰ ਸਿੰਘ ਜੀ ਜੋ ਕਿ ਧਾਲੀਵਾਲ ਕਲਕੱਤੇ ਵਾਲੇ ਚੜ੍ਹਾਈ ਕਰ ਗਏ ਨੇ, ਸੋ ਉਹਦਾ ਜਿਹੜਾ ਸੰਸਕਾਰ ਦਾ ਸਮਾਂ ਉਹ 1:30 ਵਜੇ ਦਾ। ਸੋ ਉਸ ਨੂੰ ਧਿਆਨ 'ਚ ਰੱਖਦਿਆਂ 2 ਮਿੰਟ ਦੇ ਲਈ ਸਿਰਫ ਭਾਈ ਸਾਹਿਬ ਭਾਈ ਜੋਗਿੰਦਰ ਸਿੰਘ ਜੀ ਉਹ ਆਪ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕਰਨਗੇ। ਉਪਰੰਤ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਇਸੇ ਤਰ੍ਹਾਂ ਸਾਰੀ ਸੰਗਤ ਨੇ ਸੱਜ ਕੇ ਬੈਠੇ ਰਹਿਣਾ। ਗੁਰੂ ਗ੍ਰੰਥ ਸਾਹਿਬ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਦੂਰੋਂ ਨੇੜੇ ਆਏ ਰਿਸ਼ਤੇਦਾਰ, ਦੋਸਤ ਮਿੱਤਰ, ਭੈਣ ਭਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੋਈ ਬੁਲਾਰਾ ਨਹੀਂ ਔਰ ਮੇਰੇ ਛੋਟੇ ਵੀਰ ਜਸਵੰਤ ਨੇ ਮੇਰਾ ਨਾਂ ਅਨਾਊਂਸ ਕਰਤਾ ਔਰ ਮੈਨੂੰ ਬਹੁਤ ਖੁਸ਼ੀ ਹੋਈ ਹੈ ਇਸ ਗੱਲ ਦੀ ਕਿ ਮੈਂ ਆਪਣੀ ਮਾਤਾ ਨੂੰ ਤੁਹਾਡੇ ਸਾਹਮਣੇ ਖੜ੍ਹਾ ਹੋ ਕੇ ਸ਼ਰਧਾ ਦੇ ਫੁੱਲ ਭੇਟ ਕਰਾਂ। ਮਾਂ, ਜਦੋਂ ਮਾਂ ਦਾ ਲਫ਼ਜ਼ ਆਉਂਦਾ ਹੈ ਉਦੋਂ ਸਾਡਾ ਮੂੰਹ ਇੰਨੇ ਬਰਾਗ ਨਾਲ ਭਰ ਜਾਂਦਾ ਹੈ ਕਿ ਮੈਂ ਦੱਸ ਨਹੀਂ ਸਕਦਾ। ਪ੍ਰੋਫੈਸਰ ਮੋਹਨ ਸਿੰਘ ਜੀ ਨੇ 2 ਲਾਈਨਾਂ ਲਿਖੀਆਂ ਮਾਂ ਦੇ ਪ੍ਰਤੀ ਕਿ ਮਾਂ ਵਰਗਾ ਘਣਸ਼ਾਵਾਂ ਬੂਟਾ, ਮਾਂ ਵਰਗਾ ਘਣਸ਼ਾਵਾਂ ਬੂਟਾ ਮੈਨੂੰ ਕਿਧਰੇ ਨਜ਼ਰ ਨਾ ਆਵੇ, ਮਾਂ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਇਸ ਦੁਨੀਆਂ ਦੇ ਜਿੰਨੇ ਬੂਟੇ ਜੜ ਕੱਟਿਆਂ ਕਮਲਾਉਂਦੇ ਐ ਪਰ ਫੁੱਲ ਮਰਝਾਇਆ ਇਹ ਬੂਟਾ ਸੁੱਕ ਜਾਏ। ਫੁੱਲ ਕੌਣ? ਮਾਂ ਪਿਓ ਦੇ ਬੱਚੇ, ਭੈਣਾਂ, ਬੇਟੇ, ਜਦੋਂ ਉਹਨਾਂ ਨੂੰ ਕੋਈ ਦੁੱਖ ਆਉਂਦਾ ਹੈ, ਦੁੱਖ ਮਾਂ ਪਿਓ ਨੂੰ ਵੀ ਹੁੰਦਾ ਹੈ ਪਰ ਮਾਂ ਇੱਕ ਐਸਾ ਰਿਸ਼ਤਾ ਹੈ ਸਾਡਾ, ਉਹ ਬਹੁਤ ਜ਼ਿਆਦਾ ਆਪਣੇ ਦਿਲ 'ਤੇ ਇਹ ਚੀਜ਼ਾਂ ਨੂੰ ਲੈ ਲੈਂਦੀ ਹੈ। ਸਾਡੇ ਦੇਸ਼ ਦੇ ਵਿੱਚ ਬੇਰੁਜ਼ਗਾਰੀ ਇੰਨੀ ਹੈ ਕਿ ਸਾਨੂੰ ਆਪਣੇ ਮੁਲਕ ਛੱਡ ਕੇ ਬਾਹਰਲੇ ਦੇਸ਼ਾਂ ਵੱਲ ਮੂੰਹ ਕਰਨਾ ਪੈਂਦਾ। ਮੈਨੂੰ ਮਾਣ ਹੈ ਇਹਨਾਂ ਦੋਨਾਂ ਮੇਰੇ ਭਰਾਵਾਂ 'ਤੇ, ਜਸਵੰਤ ਸਿੰਘ, ਹਰਵੰਸ ਸਿੰਘ, ਸਤਨਾਮ ਸਿੰਘ, 3 ਭਾਈ ਮੇਰੇ, ਪਰ ਇਹਨਾਂ ਮੈਨੂੰ ਦੋਨਾਂ 'ਤੇ ਬਹੁਤ ਮਾਣ ਹੈ ਕਿ ਪੜ੍ਹਨ 'ਚ ਬਹੁਤ ਹੁਸ਼ਿਆਰ ਸੀ ਇਹ ਦੋਨੇ ਮੇਰੇ ਭਾਈ। ਇੱਕ ਨੂੰ ਜੋਬ ਇੱਧਰ ਮਿਲ ਗਈ ਪਰ ਇੱਧਰ ਬੇਰੁਜ਼ਗਾਰੀਆਂ ਕਰਕੇ ਵੱਡੇ ਨੂੰ ਜੋਬ ਇੱਧਰ ਨਹੀਂ ਮਿਲੀ, ਉਹਨੂੰ ਉੱਧਰ ਜਾਣਾ ਪਿਆ। ਉਹ ਬਹੁਤ ਵਧੀਆ ਤਰੀਕੇ ਨਾਲ ਸੈਟਲ ਹੈ ਉੱਧਰ ਆਪਣੀ ਜ਼ਿੰਦਗੀ 'ਚ, ਪਰ ਜੋ ਮਾਂ ਵਾਸਤੇ ਬੱਚੇ ਦਾ ਵਿਯੋਗ 12 ਸਾਲ, ਬਾਪ ਬਾਹਰ ਜਾਂਦਾ ਹੈ, ਬੀਹੀ 'ਚ ਜਾਂਦਾ ਹੈ, ਯਾਰਾਂ ਦੋਸਤਾਂ ਕੋਲ ਖੜ੍ਹਦਾ ਹੈ, ਦੁੱਖ ਸੁੱਖ ਕਰ ਲੈਂਦਾ ਹੈ, ਪਰ ਮਾਂ ਅੰਦਰ ਬੈਠ ਕੇ ਰੋਣ ਤੋਂ ਬਿਨਾਂ ਉਹਦੇ ਕੋਲ ਕੁਛ ਨਹੀਂ ਹੁੰਦਾ। ਜਦੋਂ ਕਿ ਖਬਰਾਂ ਆਉਂਦੀਆਂ ਉੱਧਰ ਐਂ ਹੋ ਗਿਆ, ਉਸ ਟਾਈਮ ਐਂ ਹੋ ਗਿਆ, ਉੱਧਰ ਟਰੱਕ ਉਲਟ ਗਿਆ, ਉੱਧਰ ਉਹਦੇ ਮਨ 'ਤੇ ਜਦੋਂ ਬੀਤਦੇ ਉਹ ਸਾਨੂੰ ਪਤਾ ਹੈ ਕਿ ਕੀ ਬੀਤਦੇ ਮਾਂ ਵਾਸਤੇ। ਇਸ ਯੁੱਗ ਦੇ ਵਿੱਚ, ਇਸ ਧਰਤੀ ਦੇ ਵਿੱਚ ਮਾਂ ਬਾਪ ਦੀਆਂ ਅਸੀਸਾਂ, ਮਾਂ ਦੀਆਂ ਅਸੀਸਾਂ
ਜਿਹੜਾ ਬੰਦਾ ਸਹੀ ਬੱਚਾ ਉਹਨਾਂ ਨੂੰ ਪ੍ਰਾਪਤ ਕਰਦਾ ਹੈ ਉਹ ਕਦੇ ਮਾਰ ਨਹੀਂ ਖਾਂਦਾ, ਉਹ ਕਦੇ ਘਾਟਾ ਨਹੀਂ ਖਾਂਦਾ, ਬਹੁਤ ਤਰੱਕੀ ਕਰਦਾ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਮਾਂ ਬਾਪ ਦੀ ਦਿਲੋਂ ਇੱਜ਼ਤ ਕਰੀਏ, ਰਿਸਪੈਕਟ ਕਰੀਏ, ਉਹਨਾਂ ਦੀ ਸੇਵਾ ਕਰੀਏ। ਮਾਂ ਦੇ ਇੱਕ ਮਾਂ ਦੀ ਇੱਕ ਇੱਕ ਗੱਲ ਕਹੀ ਤੁਹਾਨੂੰ ਦਰਸੀਸ ਦਿੱਤੀ ਔਰ ਅਸੀਸ ਦਿੱਤੀ ਉਹ ਧੁਰ ਤੱਕ ਪਹੁੰਚਦੀ ਹੈ। ਇਹ ਸਾਨੂੰ ਸਾਰਿਆਂ ਨੂੰ ਸੋਚ ਲੈਣਾ ਚਾਹੀਦਾ ਵੀ ਅਸੀਂ ਕਿਹੋ ਜਿਹੀ ਅਸੀਸ ਲੈਣੀ ਹੈ ਕਿ ਦਰਸੀਸ ਲੈਣੀ ਹੈ। ਮਾਂ ਦਾ ਇੱਕ ਲਫ਼ਜ਼ ਮੈਂ ਇੱਕ ਪੜ੍ਹਿਆ ਕਿਤਾਬ ਦੇ ਵਿੱਚ, ਮੈਂ ਪੜ੍ਹਿਆ ਕਿ ਕੂੰਜਾਂ ਜਦੋਂ ਉੱਧਰਲੇ ਦੇਸ਼ਾਂ ਦੇ ਵਿੱਚ ਬਹੁਤ ਜ਼ਿਆਦਾ ਬਰਫ਼ ਪੈਂਦੀ ਹੈ ਨਾ, ਉਹ ਇੱਧਰ ਆ ਜਾਂਦੀਆਂ ਕੱਤਾ ਮੱਘਰ ਦੇ ਵਿੱਚ, ਆਮ ਡਾਰਾਂ ਉਹਦੀਆਂ ਅੱਗੇ ਛੋਟੇ ਛੋਟੇ ਹੁੰਦੇ ਦੇਖਦੇ, ਉੱਧਰ ਆਂਡੇ ਦੇ ਕੇ ਇੱਧਰ ਆ ਜਾਂਦੀਆਂ ਕੂੰਜਾਂ। ਉਹਦੀ ਗੈਰ ਹਾਜ਼ਰੀ ਦੇ ਵਿੱਚ ਬੱਚੇ ਨਿਕਲ ਆਉਂਦੇ ਵਾਪਸ, ਉਹਨਾਂ ਦੇ ਜਾਂਦੇ ਬੱਚੇ ਨਿਕਲ ਜਾਂਦੇ ਉੱਥੇ ਬਰਫ਼ ਦੇ ਥੱਲੇ। ਫਿਰ ਅਸੀਂ ਸੋਚਦੇ ਹਾਂ ਵੀ ਯਾਰ ਅਸੀਂ ਆਮ ਵੀ ਗੱਲਾਂ ਕਰਦੇ ਸੀ, ਉਹ ਬੱਚੇ ਪਲਦੇ ਕਿਵੇਂ। ਗੁਰਬਾਣੀ ਦੇ ਵਿੱਚ ਇਹ ਸੁਸ਼ੋਭਤ ਹੈ, ਗੱਲਾਂ ਗੁਰਬਾਣੀ ਦੇ ਵਿੱਚ ਲਿਖੀਆਂ ਨੇ ਕਿ ਕੂੰਜ ਜਦੋਂ ਇੱਧਰੋਂ ਦਾਣਾ ਚੁਗਦੀ ਹੈ, ਇੱਕ ਦਾਣਾ ਚੁਗਦੀ ਹੈ ਤਾਂ ਉਸ ਬੱਚੇ ਦੇ ਮੂੰਹ ਵਿੱਚ ਪਹੁੰਚਦਾ ਉਹ, ਹਰ ਹਾਲਤ 'ਚ ਉਹ ਬੱਚਿਆਂ ਨੂੰ ਖੁਰਾਕ ਜਾਂਦੀ ਹੈ। ਜਿਹੜੀ ਮਾਂ ਜਿਹੜੀ ਕੂੰਜ ਇੱਥੋਂ ਦਾਣੇ ਚੁਗਦੀ ਹੈ, ਚੋਗ ਚੁਗਦੀ ਹੈ। ਮੇਰਾ ਕਹਿਣ ਦਾ ਮਤਲਬ ਕਿ ਮਾਂ ਦੀਆਂ ਇੱਕ ਇੱਕ ਗੱਲ ਕਹੀ, ਇੱਕ ਇੱਕ ਹੌਂਕਾ, ਇੱਕ ਇੱਕ ਅਸੀਸ ਬੱਚਿਆਂ ਦੇ ਜ਼ਿੰਦਗੀ 'ਚ ਉਹਦਾ ਬਹੁਤ ਵੱਡਾ ਮਹੱਤਵ ਹੈ। ਮੈਨੂੰ ਮੇਰੀ ਗੱਲ ਜ਼ਿਆਦਾ ਮੇਰੀ ਮਾਂ ਕਹਿੰਦੀ ਵੀ ਪੁੱਤ ਤੂੰ ਧਰ ਧਰ ਭੁੱਲੇ, ਮੈਂ ਨਹੀਂ ਕਹਿੰਦਾ ਕੋਈ ਮੈਂ ਬਹੁਤ ਵੱਡਾ ਅਮੀਰ ਹੈ, ਪਰ ਮੈਂ ਉਹਦੀਆਂ ਗੱਲਾਂ ਮੇਰੇ ਇੱਕ ਇੱਕ ਦਿਮਾਗ ਦੇ ਵਿੱਚ ਰਹਿੰਦੀਆਂ ਕਿ ਮਾਂ ਬੱਚਿਆਂ ਵਾਸਤੇ ਬਹੁਤ ਕੁਛ ਸੋਚਦੀ ਹੈ। ਮਾਂ ਦਾ ਜਿਹੜਾ ਜੋ ਮਾਂ ਦੇ ਕੰਮ ਮਾਂ ਨੇ ਕੀਤਾ ਹੁੰਦਾ ਆਪਣੇ ਵਾਸਤੇ, ਜਨਮ ਦਿੱਤਾ ਹੁੰਦਾ, ਇਦੋਂ ਵੱਡੀ ਤਪੱਸਿਆ ਕੋਈ ਹੋਰ ਹੋ ਹੀ ਨਹੀਂ ਸਕਦੀ, ਪਾਲਣਾ ਸੰਘਰਸ਼ ਕਰਕੇ ਬਾਪ ਆਪਦੀ ਨਿਭਾਉਂਦਾ, ਉਹਨੂੰ ਉੱਪਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦਾ। ਪਰ ਇਹ ਸਾਡੀ ਮਾਂ ਨੇ, ਮੈਨੂੰ ਅੱਜ ਮਹਿਸੂਸ ਹੁੰਦਾ ਵੀ ਸਾਡੀ ਮਾਂ ਅੱਜ ਮਰੀ ਹੈ, ਸਾਡੀ ਸਾਰਿਆਂ ਦੀ। ਅਸੀਂ 14-15 ਭਰਾ ਇੱਥੇ ਪਰਿਵਾਰ ਦੇ ਵਿੱਚ, 14-13-14 ਭੈਣਾਂ ਸਾਡੀਆਂ, ਅਸੀਂ ਦਿਲੋਂ ਇਹਨੂੰ ਮਾਂ ਸਮਝਦੇ ਸੀ। ਅਸੀਂ ਛੋਟੇ ਛੋਟੇ ਹੁੰਦੇ, ਮੇਰੇ ਯਾਦ ਹੈ, ਪੜ੍ਹ ਕੇ ਆਉਣਾ, ਕੰਮ ਕਰਨਾ ਔਰ 9 ਵਜੇ 8 ਵਜੇ ਇਹਨਾਂ ਦੇ ਘਰ ਪਹੁੰਚ ਜਾਣਾ, ਵੱਡੀ ਸਾਰੀ ਸੁਹਾਤ ਹੁੰਦੀ, ਇੱਕ ਰੋਟੀਆਂ ਚੱਕ ਕੇ ਖਾਣੀਆਂ, ਰਾਤ ਨੂੰ 10 ਵਜੇ ਤੱਕ ਸਾਨੂੰ ਬਾਤਾਂ ਸੁਣਾਉਂਦੀ। ਮੈਨੂੰ 8ਵੀਂ ਤੱਕ ਐਂ ਨਹੀਂ ਸੀ ਪਤਾ ਲੱਗਿਆ ਵੀ ਮੇਰੇ ਨਾਨਕੇ ਮੁਕਤਸਰ ਹੈ, ਸਾਨੂੰ ਐਂ ਹੁੰਦਾ ਸਾਰਿਆਂ ਨੂੰ ਸਾਡੇ ਨਾਨਕੇ ਦਾ ਭਦੌੜ ਹੈ। ਸਕੂਲ 'ਚੋਂ ਛੁੱਟੀ ਮਿਲਦੀ ਤਾਂ ਭਦੌੜ, ਵਿਸਾਖੀ 'ਤੇ ਜਾਂਦੇ ਤਾਂ ਭਦੌੜ, ਸਾਨੂੰ ਪਤਾ ਬਾਅਦ 'ਚ ਲੱਗਿਆ ਵੀ ਸਾਡੇ ਨਾਨਕੇ ਮੁਕਤਸਰ ਹੈ। ਉੱਥੇ ਮੈਂ ਆਪਦੀ ਜ਼ਿੰਦਗੀ 'ਚ ਮਹਿਲਾ 10 ਵਾਰੀ ਗਿਆ ਹਾਂ ਮੁਕਤਸਰ, ਪਰ ਇੱਥੇ ਮੈਨੂੰ ਲੱਗਦਾ ਮੈਂ 100 ਵਾਰੀ ਗਿਆ ਹਾਂ ਭਦੌੜ। ਸਾਡੀ ਨਾਨੀ, ਸਾਡੇ ਨਾਨਾ ਜੀ ਇੰਨੇ ਨਰਮ ਸੁਭਾਅ ਦੇ, ਇੰਨੇ ਚੰਗੇ, ਮਾਮਾ ਜੀ ਸਾਡੇ ਉੱਥੋਂ ਪੈਸੇ ਲੈਣੇ, ਨਾਨੀ ਨੇ ਪੁੱਛਣਾ, ਮਾਂ ਬੇਬੇ ਨੇ ਪੁੱਛਣਾ, ਨੇ ਚਾਚੀ ਨੇ ਸਾਡੀ ਨੇ ਆ ਕੇ ਮਹਾਂ ਸਾਰਾ ਕੁਛ ਦੱਸਦੇ ਇਹਨੂੰ ਆ ਕੇ। ਇੱਕ ਮੇਰੇ ਦਿਮਾਗ ਦੇ ਵਿੱਚ ਹੋਰ ਆਉਂਦਾ, ਮੈਨੂੰ ਅੱਜ ਪਤਾ ਲੱਗਿਆ ਕਿ ਮੇਰੀ ਚਾਚੀ ਦਾ ਨਾਮ ਅਖਤਿਆਰ ਕੌਰ ਹੈ। ਮੈਂ ਮੇਰੇ ਭਤੀਜੇ ਨੂੰ ਪੁੱਛਿਆ ਭਾਅ ਲੱਖੇ ਨੂੰ, ਯਾਰ ਚਾਚੀ ਦਾ ਨਾਂ ਕੀ ਹੈ, ਕਹਿੰਦਾ ਅਖਤਿਆਰ ਕੌਰ ਹੈ। ਇਹ ਇੱਕ ਸਾਡੀਆਂ ਫਾਰਮੈਲਟੀਆਂ ਦੇ ਨਾਂ ਹੈਗੇ, ਜੋ ਨਾਂ ਸਾਨੂੰ ਵਿਰਸੇ 'ਚ ਮਿਲਦਾ ਹੈ ਉਹ ਸਾਡੀ ਸੋਚ ਨੂੰ, ਸਾਡੇ ਫੇਸ ਰੀਡਿੰਗ ਨੂੰ, ਬੱਚੇ ਦੀ ਛੋਟੀ ਸੋਚ ਨੂੰ ਦੇਖ ਕੇ ਮਾਂ ਪਿਓ ਲੋਕ ਦਿੰਦੇ ਹੈ। ਜਿਹੜਾ ਸਾਡੀ ਚਾਚੀ ਨੂੰ ਨਾਂ ਦਿੱਤਾ ਬਿੱਲੋ, ਮੈਨੂੰ ਅੱਜ ਪਤਾ ਲੱਗਿਆ ਵੀ ਇਹਦਾ ਨਾਮ ਅਖਤਿਆਰ ਕੌਰ ਹੈ। ਬਿੱਲੋ ਨਾਂ ਇੱਕ ਐਡਾ ਵੱਡਾ ਨਾਂ, ਐਡਾ ਵੱਡਾ ਰਿਸਪੈਕਟ ਵਾਲਾ ਨਾਂ, ਐਡਾ ਵੱਡਾ ਪਿਆਰਾ ਨਾਂ ਕਿ ਇਹਦੇ ਜਿੰਨਾ ਪਿਆਰਾ ਨਾਂ ਕੋਈ ਹੋਰ ਹੋ ਹੀ ਨਹੀਂ ਸਕਦਾ। ਔਰ ਇਹਨੇ 80 ਸਾਲ ਦੀ ਉਮਰ 'ਤੇ ਉਸ ਨਾਂ ਨੂੰ ਬਰਕਰਾਰ ਰੱਖਿਆ। ਸਾਡੇ ਪਰਿਵਾਰ ਨੂੰ ਤਾਂ ਲੌਸ ਬਹੁਤ ਵੱਡਾ ਪਿਆ ਹੀ ਹੈ। ਮੈਂ ਸੋਚਦਾ ਵੀ ਇਸ ਅਗਵਾੜ ਨੂੰ, ਉੱਪਲ ਪੱਤੀ ਨੂੰ ਔਰ ਸ਼ਹਿਣੇ ਪਿੰਡ ਨੂੰ, ਸਾਡੇ ਰਿਸ਼ਤੇਦਾਰਾਂ ਨੂੰ ਇਹੋ ਜਿਹੀ ਮਾਂ, ਇਹੋ ਜਿਹਾ ਮਤਲਬ ਨਹੀਂ ਮਿਲ ਸਕਦਾ ਇੰਨਾ ਸਵਾ। ਮੈਂ ਤਾਂ ਇੱਕ ਸੋਚਦਾ ਵੀ ਕਦੇ ਲੜ ਕੇ ਦੇਖਿਆ ਹੀ ਨਹੀਂ ਹੋਣਾ ਇਹਨੇ ਕਦੇ ਜ਼ਿੰਦਗੀ ਦੇ ਵਿੱਚ। 5 ਭੈਣਾਂ ਹੁੰਦੀਆਂ ਮੇਰੇ, ਆਪਦੇ ਦਰਾਣੀਆਂ ਜਠਾਣੀਆਂ ਮੇਰੇ ਬੇਬੇ ਹੋ ਰਹੀਆਂ, ਇੰਨਾ ਪਿਆਰ, ਲੜਦੀਆਂ ਵੀ ਅਸੀਂ ਦੇਖੀਆਂ ਪਰ ਘੰਟੇ ਤੋਂ ਬਾਅਦ ਇਕੱਠੀਆਂ ਹੁੰਦੀਆਂ ਦੇਖੀਆਂ। ਆਮ ਦਰਾਣੀਆਂ ਜਠਾਣੀਆਂ ਦੇ ਵਿੱਚ ਬਹੁਤ ਵੱਡੇ ਡਿਸਪਿਊਟ ਪੈਂਦੇ ਦੇਖਿਆ ਮੈਂ, ਉਹ ਰਿਸ਼ਤੇ ਹੁੰਦਿਆਂ ਨੂੰ ਰਿਸ਼ਤੇ ਤੋੜਦੇ ਦੇਖਿਆ ਮੈਂ। ਦਰਾਣੀਆਂ ਜਠਾਣੀਆਂ ਆਪਦੇ ਜੇਠਾਂ ਨੂੰ, ਦਿਓਰਾਂ ਦੇ ਰਿਸ਼ਤੇ ਬੱਚਿਆਂ ਨੂੰ ਖਤਮ ਕਰਦੇ ਦਿਖਾਏ ਦੇਖਿਆ ਮੈਂ ਆਪ, ਪਰ ਇਹ ਸਾਡੀ ਚਾਚੀ ਨੇ ਇੰਨਾ ਪਿਆਰ, ਮੈਂ ਤੁਹਾਨੂੰ ਦੱਸ ਸਕਦਾ ਕਿ ਇਹਨੇ ਆਪਦੀਆਂ 2 ਮਾਮੇ ਦੀਆਂ ਕੁੜੀਆਂ ਸਾਡੇ ਪਰਿਵਾਰ ਦੇ ਵਿੱਚ ਲੈ ਕੇ ਆਈ।
ਐਦੋ ਵੱਡਾ ਪਿਆਰ ਮੈਂ ਤੁਹਾਨੂੰ ਸਬੂਤ ਦੇ ਹੀ ਨਹੀਂ ਸਕਦਾ ਕਿ ਇਹਨਾਂ ਦਾ ਆਪਸ ਵਿੱਚ ਭੈਣਾਂ ਦਾ ਸਾਰਿਆਂ ਦਾ ਪੰਜਾਂ ਦਾ ਕਿੰਨਾ ਮੋਹ ਪਿਆਰ ਸੀ। ਵਾਹਿਗੁਰੂ ਨੇ ਚਾਚਾ ਜੀ ਬਹੁਤ ਵੱਡਿਆ ਮੈਂ ਗੱਲ ਕਹਿਣ ਤੋਂ ਮੈਨੂੰ ਸੰਕੋਚ ਵੀ ਹੈ ਵੀ ਵਾਹਿਗੁਰੂ ਨੇ ਜਿਹੜੀ ਇੱਕ ਅਕਾਲ ਪੁਰਖ ਨੇ ਇਹਨਾਂ ਨੂੰ ਜੋੜੀ ਇਹਨਾਂ ਦੀ ਬਣਾਈ ਇਹ ਮੈਂ ਨਹੀਂ ਕਹਿੰਦਾ, ਮੈਂ ਅੱਜ ਤੱਕ ਨਹੀਂ ਦੇਖੀ ਕਦੇ ਜ਼ਿੰਦਗੀ ਦੇ ਵਿੱਚ। ਬਹੁਤ ਵਰਤਿਆ ਮੈਂ ਲੋਕਾਂ ਨਾਲ, ਮੇਰਾ ਕਾਰੋਬਾਰ ਹੀ ਇਹੋ ਜਿਹਾ, ਲੋਕਾਂ ਦੇ ਘਰਾਂ 'ਚ ਜਾਂਦਾ ਮੈਂ ਬਹੁਤ ਜ਼ਿਆਦਾ। ਇਹਨਾਂ ਨੂੰ ਮੈਂ ਲੜਦੇ ਵੀ ਦੇਖਿਆ, ਝਗੜਦੇ ਵੀ ਦੇਖਿਆ, ਪਰ ਜਿੰਨਾ ਪਿਆਰ ਮੈਂ ਚਾਚਾ ਜੀ ਅਤੇ ਚਾਚੀ ਦੀ ਲਾਈਫ 'ਚ ਇਹਨਾਂ ਦਾ ਦੋਨਾਂ ਦਾ ਦੇਖਿਆ ਮੈਂ ਅੱਜ ਤੱਕ ਕਿਸੇ ਤਾਂ ਨਹੀਂ ਦੇਖਿਆ। ਮੈਨੂੰ ਇਹਨਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਕੁਛ ਟਾਈਮ, 15-16 ਸਾਲ ਹੋ ਗਏ ਇਹ ਮੇਰੇ ਕੋਲ, ਇੱਕ ਮਹੀਨਾ ਰਹੇ ਜਗੇ। ਉਦੋਂ ਬਿਮਾਰ ਸੀ ਚਾਚੀ ਦਾ, ਆਪਰੇਸ਼ਨ ਹੋਇਆ ਸੀ, ਮੇਰੇ ਕੋਲ ਰਹੇ। ਮੈਨੂੰ ਉੱਥੋਂ ਫੀਲਿੰਗ ਹੋਈ ਇਹਨਾਂ ਦੀ ਵੀ ਇਹਨਾਂ ਦਾ ਇੰਨਾ ਪਿਆਰ ਆਪਸ ਵਿੱਚ, ਸਾਰਾ ਦਿਨ ਇਮੋਸ਼ਨਲ ਚਾਚਾ ਜੀ ਬਹੁਤ ਜ਼ਿਆਦਾ ਨੇ ਗੱਲਾਂ। ਮੇਰਾ ਦਿਲ ਕਰਦਾ ਵੀ ਮੈਂ ਸਾਰਾ ਦਿਨ ਗੱਲਾਂ ਕਰੀ ਜਾਵਾਂ, ਉਹਦੀ ਜੀਵਨੀ 'ਤੇ ਸਾਰਾ ਦਿਨ ਬੋਲੀ ਜਾਈਏ, ਅਸੀਂ ਥੱਕਦੇ ਨਹੀਂ ਨਾ ਗੱਲਾਂ ਮੁੱਕਣ। ਪਰ ਮੈਂ ਇੱਕ ਮੇਰੇ ਭਰਾ ਨੂੰ ਜਸਵੰਤ ਨੂੰ, ਹਰਵੰਸ ਨੂੰ ਮੂਵੀ ਦੇ ਰਾਹੀਂ, ਇਹ ਚੈਨਲ ਦੇ ਰਾਹੀਂ ਇੱਕ ਬੇਨਤੀ ਕਰਦਾ ਕਿ ਜਦੋਂ ਇੱਕ ਪਹੀਆ ਗੱਡੀ ਦਾ ਟੁੱਟ ਜਾਂਦਾ ਦੂਜੇ ਨੂੰ, ਦੂਜੇ 'ਤੇ ਗੱਡੀ ਚੱਲਣਾ ਬਹੁਤ ਔਖਾ ਹੈ। ਸਤਨਾਮ ਵਿਚਾਰਾ ਆਪਦੇ ਪਰਿਵਾਰ ਦੇ ਵਿੱਚ ਬਿਜੀ ਹੈ, ਔਰ ਚਾਚਾ ਜੀ ਦੀ ਲਾਈਫ ਜਿਹੜੀ ਇਸ ਤੋਂ ਬਾਅਦ, ਮੈਂ ਇੱਕ ਬੇਨਤੀ ਕਰਦਾ ਮੇਰੇ ਭਰਾ ਨੂੰ ਛੋਟੇ ਜਸਵੰਤ ਨੂੰ ਔਰ ਹਰਵੰਸ ਨੂੰ ਕਿ ਇਹਨੂੰ ਜਾਂ ਜਸਵੰਤ ਆਪਦੇ ਕੋਲ ਲੁਧਿਆਣੇ ਔਰ ਜਾਂ ਹਰਵੰਸ ਉੱਧਰ ਅਮੈਰੀਕਾ 'ਚ, ਤਾਂ ਚਲੋ ਉੱਧਰ ਪ੍ਰੋਸੀਜਰ ਆ ਸਾਡਾ ਦੁਨੀਆ ਦਾ ਜਦੋਂ ਉੱਧਰ ਦੇਸ਼ਾਂ ਦਾ ਹੁੰਦਾ, ਪਰ ਮੈਂ ਜਸਵੰਤ ਨੂੰ ਇੱਕ ਬੇਨਤੀ ਜ਼ਰੂਰ ਕਰੂੰ ਕਿ ਚਾਚਾ ਜੀ ਨੂੰ ਆਪਦੇ ਕੋਲ ਰੱਖੇ ਔਰ ਇਹਨਾਂ ਦੀ ਸੇਵਾ ਕਰੇ। ਤੁਹਾਡੀ ਸਾਰਿਆਂ ਨੂੰ ਵੱਡੀ ਇਹੀ ਸੇਵਾ ਹੈ ਔਰ ਸੱਚੀ ਸ਼ਰਧਾਂਜਲੀ ਤੁਹਾਡੀ ਮਾਂ ਨੂੰ ਸਾਡੀ ਨੂੰ ਇਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਵੇਲੇ ਮਾਤਾ ਮੁਖਤਿਆਰ ਕੌਰ ਜੀ ਸੋ ਉਹਨਾਂ ਦੇ ਸਪੁੱਤਰਾਂ ਵੱਲੋਂ ਉਹਨਾਂ ਦੀ ਯਾਦ ਦੇ ਵਿੱਚ ਜੋ ਸੇਵਾ ਕੀਤੀ ਗਈ ਹੈ, ਗੁਰਦੁਆਰਾ ਪਾਤਸ਼ਾਹੀ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਜੋ ਬਾਬਾ ਹੀਰਾ ਸਿੰਘ ਜੀ ਧਰਮਸ਼ਾਲਾ ਦਾ ਨਿਰਮਾਣ ਹੋ ਰਿਹਾ ਹੈ, ਉਸ ਦੀ ਸੇਵਾ ਦੇ ਵਿੱਚ ਪਰਿਵਾਰ ਵੱਲੋਂ ਮਾਤਾ ਦੀ ਯਾਦ ਵਿੱਚ 21,000 ਰੁਪਈਆ ਸੇਵਾ ਦੇ ਵਿੱਚ ਭੇਜਿਆ ਜਾਂਦਾ ਜੀ। ਜੋ ਆਪਣੇ ਨਗਰ ਦੀ ਗਊਸ਼ਾਲਾ ਹੈ ਉਸ ਦੇ ਵਿੱਚ 2100 ਰੁਪਈਆ, ਗੁਰਦੁਆਰਾ ਬਾਬਾ ਜੀਵਨ ਸਿੰਘ ਜੀ 1100 ਰੁਪਈਆ, ਗੁਰਦੁਆਰਾ ਤਰਵੈਣੀ ਸਾਹਿਬ ਜੀ 1100 ਰੁਪਈਆ, ਗੁਰਦੁਆਰਾ ਭਿੜਾ ਸਾਹਿਬ 2100 ਰੁਪਈਆ। ਇਹ ਸੇਵਾ ਭਾਈ ਹਰਬੰਸ ਸਿੰਘ, ਭਾਈ ਜਸਵੰਤ ਸਿੰਘ, ਭਾਈ ਸਤਨਾਮ ਸਿੰਘ ਅਤੇ ਸਾਡੇ ਸਤਿਕਾਰਯੋਗ ਬਜ਼ੁਰਗ ਭਾਈ ਸਾਹਿਬ ਭਾਈ ਪ੍ਰੀਤਮ ਸਿੰਘ ਸਮੂਹ ਪਰਿਵਾਰ ਨੇ ਸੇਵਾ ਕੀਤੀ ਹੈ। ਸੋ ਕੀਤੀ ਹੋਈ ਸੇਵਾ ਥਾਂ ਪਾਉਣ, ਜਿੰਨੀ ਵੀ ਸੰਗਤ ਪਹੁੰਚਿਓ ਸਾਰੀ ਹੀ ਸੰਗਤ ਦਾ ਭਾਈ ਜਸਵੰਤ ਸਿੰਘ, ਹਰਬੰਸ ਸਿੰਘ, ਸਤਨਾਮ ਸਿੰਘ ਸਮੂਹ ਪਰਿਵਾਰ ਨੂੰ ਇੱਥੇ ਆਉਣ 'ਤੇ ਸ਼ਰਧਾ ਦੇ ਫੁੱਲ ਭੇਟ ਕਰਨ 'ਤੇ ਧੰਨਵਾਦ ਕੀਤਾ ਜਾਂਦਾ ਜੀ। ਸਾਰੀ ਸੰਗਤ ਨੂੰ, ਰਿਸ਼ਤੇਦਾਰਾਂ ਨੂੰ ਬੇਨਤੀ ਹੈ, ਜੋ ਵੀ ਪ੍ਰਸ਼ਾਦਾ ਪਾਣੀ, ਚਾਹ ਪਾਣੀ, ਜਲ ਪਾਣੀ ਸਕੇ ਬਿਨਾਂ ਰਹਿੰਦਾ, ਉਹ ਗੁਰੂ ਕੇ ਲੰਗਰ ਦੇ ਵਿੱਚ ਚਾਹ ਪਾਣੀ, ਜਲ ਪਾਣੀ ਜ਼ਰੂਰ ਸਕ ਕੇ ਜਾਣ ਅਤੇ ਬਰਾਂਡੇ ਦੇ ਵਿੱਚੋਂ ਦੇਗ ਪ੍ਰਾਪਤ ਕਰਨ ਦੀ ਕਿਰਪਾਲਤਾ ਕਰਨ। ਸਾਰੀਆਂ ਹੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਾਈ ਸਾਹਿਬ ਭਾਈ ਹਰਬੰਸ ਸਿੰਘ ਜੀ ਜੋ ਅਮਰੀਕਾ ਦੇ ਵਿੱਚ ਨੇ, ਉਹ ਸੰਗਤਾਂ ਦੇ ਨਾਲ ਫਤਿਹ ਸਾਂਝੀ ਕਰਨਗੇ। ਭਾਈ ਹਰਬੰਸ ਸਿੰਘ ਜੀ ਜੋ ਅਮਰੀਕਾ ਦੇ ਵਿੱਚ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਨਗਰ ਨਿਵਾਸੀਓ, ਮੈਨੂੰ ਮਾਤਾ ਦੇ ਦਰਸ਼ਨ ਤਾਂ ਚਲੋ ਮਹਾਰਾਜ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਨਹੀਂ ਕੀਤੀ, ਜੋ ਵੀ ਆਪਾਂ ਡਿਊਟੀ ਨਿਭਾਈ ਹੈ, ਸੇਵਾ ਨਿਭਾਈ ਹੈ, ਪਰ ਮੈਨੂੰ ਸੰਗਤਾਂ ਦੇ ਰੂਪ ਵਿੱਚ ਸਮੁੱਚੇ ਨਗਰ ਦੀਆਂ ਸੰਗਤਾਂ ਦੇ ਦਰਸ਼ਨ ਹੋਏ ਨੇ, ਸਾਰੇ ਪਰਿਵਾਰ ਦੇ, ਸਾਰੇ ਰਿਸ਼ਤੇਦਾਰਾਂ ਦੇ। ਮੇਰੀ ਇਹੀ ਤੁਸੀਂ ਡਿਊਟੀ ਮੇਰੀ ਹਾਜ਼ਰੀ ਪ੍ਰਵਾਨ ਕਰੋ। ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।